जय वीरो, जय भीम, जय पार्थ, नमो बुद्धा। इस समय मेरा सारा ध्यान वीर सुखा सिंह के विचारां ते, वीर इंद्रजीत सिंह के विचारां ते अते दिल्ली विच होई घटना ते लगा होया। मैं का बहुत ज्यादा गंभीरता नाल इन्हां ते सोच रहा। कुछ चीजा मैं थोड़े नाल साझियां करदा हां कि जदों दिल्ली दे विच एक घटना वापर रही सी और जड़ी पूरी दुनिया च नशर हुई है, उहदे विच तीन चार चीजा ज्यादा ध्यान मंगदियां है कि पुलिस राम नाल संघ दे गुंडागर्दी करन वाले लोकां नूं देख रही है, रोक नहीं रही। इहदा मतलब है कि कोई ना कोई उन्हां नूं ऐसा बंदा कमांड कर रहा है जिहड़ा आरएसएस दा आदमी है, क्योंकि कमांड तो बिना सिपाही हथ नहीं उठाउंदा। पुलिस दे उत्ते भी मिलिटरी रूल लागू हुंदा है, जदों तक कमांड इशारा ना करे कोई सिपाही, कोई छोटा थानेदार वड्डा थानेदार हथ नहीं उठाउंदा। या तो पुलिस नू निर्देश दिता गया कि ओ इना संगी हमलावरा नू राम नाल कम कर देन, ये हुंदा भारत च, ये सदियां तो हो रहा है और खास करके भारत दे आजादी तो बाद भी ये आम हो रहा। और दूसरी गल जो मैनू समझ आउंदी है ओ ये है कि इसे टुकड़ी दा कमांड जड़ा है वो किसी ऐसे आदमी के हाथ च है जिहड़ा हिंदूवादी है और किसी ना किसी हिंदू सेना का वह कार्यकर्ता है और उहदे नाल जुड़िया होया। इसे करके कोई आदमी पुलिस वाले काफ़ी लोग खड़े है वह हाथ नहीं उठा रहे या रोक नहीं रहे। और दूजा जिहड़े हजारां लोग शांतमई संगठन दे रूप च प्रदर्शन कर रहे हैं, वो शांतमई तरीके नाल भी आदमी नूं नहीं फड़ रहे। इहदे दो कारण हो सकते हैं, एक तो यह कि लोग है जिहड़े ये मानसिक तौर पर अजे दब्बू किस्म के लोग है, डरे हुए लोग है, हजारां सालां दे जुल्म ने इन्हां दे अंदरों ताकत कढ ली है। और दूसरा कारण यह है कि उहदे विच बहुत सियाने लोग है जिन्हां नूं यह समझ आ कि जदों ही इन्हां ने हाथ उठाया मूहरों, जदों ही इन्हां ने उन्हां बंदिआं नूं फड़िया, जदों ही इन्हां ने प्रतिक्रम किया, तां अजिहियां घटनावां वापर सकदियां कि पुलिस दा कोई आदमी उन्हां नूं हुक्म कर दे डंडा परेड दा, गोली दा, किसी भी तरह का, यह संभावना की जा सकती है। दूसरा कि जेड़े लोग सामने आके डंडे बरा रहे हैं, भन तोड़ कर रहे हैं, निश्चित ही वह कल्ले आदमी नहीं है। यह मन के चलना चाहिए कि वह कल्ले नहीं है, उन्होंने बहुत सारे लोग, बहुत सारे संगठन है जिहड़े पिछे लुक के खड़े रहिंदे आ, जां दूसरे रूप च जिहदा पता नहीं लगता उस रूप च आउंदे आ। कुछ रूप च असली रूप च आउंदे आ, कुछ आदमी असली रूप च हुंदे आ, बाकी सारे या तां लोकां दे रूप च हुंदे आ या फिर पिछे खड़े रहिंदे आ। जदों ही प्रतिक्रम हुंदा तां उह आ के टुट के पै जांदे। और तीसरा, दिल्ली की सरकार वेख रही है, दिल्ली के सरकारी तंत्र ने आग्या दी है, दिल्ली की सरकार के कानूनी जड़े विहार है, कानूनी विहार है, वो मुताबक प्रदर्शन करन दा अधिकार जिमें भी है वो दिता गया है। ये बावजूद भी सरकारी तंत्र का कोई आदमी सने पुलिस इस गुंडागर्दी ते प्रतिक्रम नहीं करता। इहदा मतलब है कि सरकारी तंत्र
ਵੀ ਇਹਦੇ ਨਾਲ ਸ਼ਾਮਲ। ਔਰ ਉੱਥੇ ਦੋ ਸਰਕਾਰਾਂ ਚੱਲ ਰਹੀਆਂ, ਆਪ ਦੀ ਸਰਕਾਰ ਤੇ ਸੰਘ ਦੀ ਸਰਕਾਰ। ਪੁਲਿਸ ਸੰਘ ਦੀ ਸਰਕਾਰ ਦੇ ਅਧੀਨ ਹੈ। ਆਪ ਵਾਲੇ ਇਹ ਲੋਕਾਂ ਜਾ ਕੇ ਕੀ ਕਹਿਣਗੇ ਕਿ ਪੁਲਿਸ ਸਾਡੀ ਨਹੀਂ ਹੈ, ਜਦ ਪੁਲਿਸ ਸਾਨੂੰ ਨਹੀਂ ਬਖਸ਼ਦੀ ਤੁਹਾਨੂੰ ਕਿਉਂ ਬਖਸ਼ੇਗੀ, ਇਸ ਲਈ ਦਿੱਲੀ ਦੇ ਸਰਕਾਰ ਹੈ ਜਿਹੜੀ ਉਹਦੇ ਖਿਲਾਫ਼ ਖੜੇ ਹੋ ਜਾਓ, ਉਹਨਾਂ ਦਾ ਮਸਲਾ ਖਤਮ। ਦਿੱਲੀ ਦੀ ਸਰਕਾਰ ਕਹੇਗੀ ਅਸੀਂ ਜਾਂਚ ਬਿਠਾਉਂਦੇ ਹਾਂ, ਅਸੀਂ ਪੜਤਾਲ ਕਰਦੇ ਹਾਂ, ਜਾਂਚ ਦੀ ਰਿਪੋਰਟ ਆਏਗੀ, ਜੱਜ ਬੈਠੇ ਜਾਂ ਕੋਈ ਹੋਰ ਬੈਠੇ। ਰਿਪੋਰਟ ਦਾ ਮਤਲਬ ਹੀ ਇਹ ਹੁੰਦਾ ਹੈ ਕਿ ਸਾਰੇ ਮਸਲੇ ਨੂੰ ਮਿੱਟੀ ਘੱਟੇ ਰਲਾ ਦੇਣਾ। ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਸੋਚਣਾ ਪਏਗਾ ਕਿ ਇੱਕ ਗੱਲ ਹੋ ਸਕਦੀ ਹੈ ਕਿ ਜਿਹੜੇ ਲੋਕ ਉੱਥੇ ਪ੍ਰਦਰਸ਼ਨ ਕਰ ਰਹੇ ਸੀ ਉਹਨਾਂ ਨੂੰ ਦੋ ਚਾਰ ਆਦਮੀਆਂ ਨੂੰ ਤਾਂ ਫੜਨਾ ਚਾਹੀਦਾ ਸੀ, ਮਾਰ ਕੁਟਾਈ ਨਾ ਵੀ ਕਰਦੇ। ਜਿਹੜਾ ਉਹ ਆਦਮੀ ਡਾਂਗ ਭਰਾ ਰਿਹਾ ਇੱਕ ਆਦਮੀ ਹੈ, ਔਰ ਉਹਦੇ ਨਾਲ ਤਕੜੇ ਆਦਮੀ ਪ੍ਰਦਰਸ਼ਨ ਕਰ ਰਹੇ ਆ। ਲੋਕ ਤਕੜੇ ਉਦੋਂ ਵੀ ਹੋ ਜਾਂਦੇ ਆ ਜਦੋਂ ਉਹ ਹਜ਼ਾਰਾਂ ਦੀ ਗਿਣਤੀ 'ਚ ਹੋਣ, ਔਰ ਉਹ ਜਿਹੜੀ ਡਾਂਗ ਉਹਦੇ ਹੱਥ 'ਚ ਆ ਉਹਨੂੰ ਫੜਿਆ ਜਾ ਸਕਦਾ ਸੀ, ਆਰਾਮ ਨਾਲ ਖੋਇਆ ਜਾ ਸਕਦਾ ਸੀ। ਦੋ ਚਾਰ ਆਦਮੀਆਂ ਤੋਂ ਹੋਰ ਤੋਂ ਵੀ ਡੰਡੇ ਖੋਏ ਜਾ ਸਕਦੇ ਸੀ, ਔਰ ਕਿਸੇ ਇੱਕ ਅੱਧੇ ਨੂੰ ਫੜ ਕੇ ਘੇਰ ਕੇ ਪੁਲਿਸ ਨੂੰ ਕਿਹਾ ਜਾ ਸਕਦਾ ਸੀ ਕਿ ਇਹਨੂੰ ਗ੍ਰਿਫਤਾਰ ਕਰੋ। ਅਗਰ ਅਜਿਹਾ ਨਹੀਂ ਹੁੰਦਾ ਤਾਂ ਇਹ ਸ਼ਾਂਤੀ ਕਬਰਾਂ ਵਰਗੀ ਹੈ, ਜਾਣੀ ਇੱਕ ਸ਼ਾਂਤੀ ਹੁੰਦੀ ਹੈ, ਇੱਕ ਕਬਰਾਂ ਵਰਗੀ ਸ਼ਾਂਤੀ ਹੁੰਦੀ ਹੈ। ਸ਼ਾਂਤੀ, ਬੁੱਧ ਨੇ ਕਿਹਾ ਸ਼ਾਂਤ ਰਹੋ, ਹਿੰਸਾ ਨਾ ਕਰੋ, ਪਰ ਬੁੱਧ ਨੇ ਇਹ ਵੀ ਕਿਹਾ ਕਿ ਜਦੋਂ ਪਾਣੀ ਸਿਰ ਤੋਂ ਲੰਘਣ ਲੱਗੇ ਜਾਂ ਤੁਹਾਡੇ ਅਧਿਕਾਰ ਆ ਜਿਹੜੇ ਉਹ ਤੁਹਾਡੇ ਕੋਲ ਖੋਏ ਜਾਣ ਲੱਗਣ, ਜਦੋਂ ਕੋਈ ਆਦਮੀ ਤੁਹਾਡੀ ਜਿਹੜੀ ਹੋਂਦ ਹੈ ਉਹਦੇ ਲਈ ਖਤਰਾ ਬਣ ਜਾਏ, ਤਾਂ ਉਹ ਕਹਿੰਦੇ ਹੱਥ ਤੇ ਹੱਥ ਧਰਕੇ ਨਾ ਬੈਠੋ। ਇਹਦਾ ਮਤਲਬ ਹੈ ਕਿ ਸ਼ਾਂਤੀ ਕਬਰਾਂ ਵਰਗੀ ਨਹੀਂ ਹੋਣੀ ਚਾਹੀਦੀ, ਸ਼ਾਂਤੀ ਮਨ ਦੀ ਹੋਣੀ ਚਾਹੀਦੀ ਹੈ। ਭਟਕਣਾ ਤੋਂ ਬਚਣਾ ਚਾਹੀਦਾ ਹੈ, ਗਲਤ ਤਰੀਕੇ ਤੋਂ ਵਰਤਣਾ ਚਾਹੀਦਾ ਹੈ, ਜ਼ਿੰਦਗੀ ਦੇ ਗਲਤ ਵਿਹਾਰਾਂ ਤੋਂ ਬਚਣਾ ਚਾਹੀਦਾ ਹੈ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਜੇ ਸਿਰ ਦੇ ਉੱਤੇ ਆ ਪਵੇ ਤਾਂ ਹੱਥ ਹੱਥ ਧਰਕੇ ਬੈਠੇ ਰਹੋ, ਕਿਉਂਕਿ ਉੱਥੇ ਬੋਧੀ ਵੀ ਆਦਮੀ ਸ਼ਾਮਲ ਹੋਏ। ਮੈਂ ਇਸ ਕਰਕੇ ਕਹਿ ਰਿਹਾ ਕਿ ਭਗਵਾਨ ਬੁੱਧ ਕਹਿੰਦੇ ਆ ਕਿ ਸ਼ਾਂਤੀ ਕਬਰਾਂ ਵਰਗੀ ਮਤ ਰੱਖੋ। ਤਾਂ ਇਹਦੇ 'ਤੇ ਮੈਂ ਹੋਰ ਵੀ ਵਕਤ ਮਿਲਿਆ ਤਾਂ ਮੈਂ ਵਿਚਾਰ ਕਰੂੰਗਾ, ਹਾਲੇ ਮੈਂ ਤੁਹਾਡੇ ਨਾਲ ਇੰਨੀ ਗੱਲ ਸਾਂਝਾ ਕਰਦਾ ਹੋਇਆ ਮੈਂ ਦੂਜੀ ਤਰਫ ਮੁੜਦਾ ਹੈ ਕਿ ਵੀਰ ਇੰਦਰਜੀਤ ਸਿੰਘ ਨੇ ਭਾਰਤ ਦੇ ਸੰਵਿਧਾਨ ਦੀ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜੇ ਸਹੀ ਕਹਾਂ ਬਹੁਤ ਸ਼ਾਨਦਾਰ ਵਿਆਖਿਆ ਕੀਤੀ ਹੈ। ਭਾਰਤ ਦੇ ਸੰਵਿਧਾਨ ਦੀ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਹੁਤ ਸ਼ਾਨਦਾਰ ਵਿਆਖਿਆ ਕੀਤੀ ਹੈ, ਤੇ ਦੂਸਰੀ ਤਰਫ ਉਹਨਾਂ ਨੇ ਉਹਨਾਂ ਸਾਰੇ ਲੋਕਾਂ ਦਾ ਖੁਲਾਸਾ ਕੀਤਾ ਹੈ ਜਿਹੜੇ ਵਿਰੋਧੀ ਦੇ ਰੂਪ ਚ ਸੰਵਿਧਾਨ ਦੇ ਵੀ ਖਿਲਾਫ ਹੈ, ਅੰਬੇਡਕਰ ਦੇ ਵੀ ਖਿਲਾਫ ਹੈ। ਸੰਵਿਧਾਨ ਦੇ ਖਿਲਾਫ ਹੋਣਾ, ਡਾਕਟਰ ਅੰਬੇਡਕਰ ਦੇ ਖਿਲਾਫ ਹੋਣਾ, ਇਹ ਕਿਉਂ ਹੈ? ਇਹ ਕਾਰਨ ਸਮਝਣਾ ਪਏਗਾ ਸਾਨੂੰ। ਤਾਂ ਮੈਂ ਵੀਰੋ ਤੀਸਰੇ ਕਲਿੱਪ ਦੇ ਵਿੱਚ ਸੰਵਿਧਾਨ ਬਾਰੇ ਔਰ ਬਾਬਾ ਸਾਹਿਬ ਬਾਰੇ ਥੋੜ੍ਹੀ ਜਿਹੀ ਚਰਚਾ ਕਰਨੀ ਚਾਹੂੰਗਾ ਅਤੇ ਉਹਨਾਂ ਅਧਿਕਾਰਾਂ ਬਾਰੇ ਚਰਚਾ ਕਰਨੀ ਚਾਹੂੰਗਾ ਜਿਹੜੇ ਸੰਵਿਧਾਨ ਦੇ ਵਿੱਚ ਲਿਖੇ ਗਏ ਆ, ਜਿਹੜੇ ਭਾਰਤ ਦੇ ਲੋਕ ਵਿਰੋਧੀ ਵੀ ਆ ਉਹ ਵੀ ਮੰਨ ਰਹੇ ਆ ਉਹਨਾਂ ਅਧਿਕਾਰਾਂ ਨੂੰ। ਮੈਂ ਉਹਦੀ ਥੋੜ੍ਹੀ ਚਰਚਾ ਤੁਹਾਡੇ ਸਾਹਮਣੇ ਰੱਖਣੀ ਚਾਹੂੰਗਾ ਤਾਂ ਕਿ ਤੁਸੀਂ ਸਮਝ ਸਕੋ ਕਿ ਵਿਰੋਧੀ ਕਿਉਂ ਹੈ। ਤਾਂ ਮੈਂ ਤੀਜੇ ਪੜਾਅ ਦੇ ਵਿੱਚ ਇਹ ਕਹਿਣਾ ਚਾਹੁੰਦਾ ਹਾਂ ਕਿ 2000 ਸਾਲ ਬਾਅਦ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਹੱਥ ਸੰਵਿਧਾਨ ਆਇਆ ਲਿਖਣਾ, ਹਾਲਾਤ ਕਿਵੇਂ ਬਣੇ, ਇਹਦਾ ਇਤਿਹਾਸ ਕੀ ਹੈ, ਕਿਵੇਂ ਬਾਬਾ ਸਾਹਿਬ ਸੰਵਿਧਾਨ ਦੇ ਚੇਅਰਮੈਨ ਬਣੇ, ਔਰ ਕਿਵੇਂ ਉਹਨਾਂ ਨੇ 7 ਆਦਮੀਆਂ 'ਚੋਂ ਸਿਰਫ ਇੱਕ ਆਦਮੀ ਕਦੇ ਕਦੇ ਆਉਂਦਾ,
ਜਿਨ੍ਹਾਂ ਦੀ ਉਹਨੇ ਸਿਫਤ ਕੀਤੀ ਆ ਬਾਬਾ ਸਾਹਿਬ ਨੇ, ਬਾਕੀ ਸਾਰੇ ਕਦੇ ਤਿੰਨਾਂ ਸਾਲਾਂ ਦੇ ਵਿੱਚ ਨਹੀਂ ਆਏ। ਇਹਦਾ ਰਿਕਾਰਡ ਆ ਬਕਾਇਦਾ। ਇਹਦਾ ਮਤਲਬ ਹੈ ਕਿ ਬਾਬਾ ਸਾਹਿਬ ਨੇ ਕੱਲਿਆਂ ਜਫਰ ਜਾਲੇ, ਔਰ ਇਹ ਵੀ ਖੁਸ਼ੀ ਦੀ ਗੱਲ ਹੈ, ਇਹ ਬੁਰੀ ਗੱਲ ਨਹੀਂ ਹੈ ਕਿ ਜਿਹੜੇ ਲੋਕ ਨਹੀਂ ਆਏ ਉਹਨਾਂ ਨੇ ਬਾਬਾ ਸਾਹਿਬ ਨੂੰ ਕੱਲਿਆਂ ਕੰਮ ਕਰਨ ਦਿੱਤਾ। ਇਸ ਨਾਲ ਬਾਬਾ ਸਾਹਿਬ ਨੂੰ ਥੋੜ੍ਹੀ ਆਜ਼ਾਦੀ ਵੀ ਮਿਲੀ। ਔਰ ਉਹ ਸੰਵਿਧਾਨ ਜਦੋਂ ਲਿਖਿਆ ਬਾਬਾ ਸਾਹਿਬ ਨੇ, ਤਾਂ ਬਹੁਤ ਸਾਰੇ ਲੋਕ ਇਹ ਸੋਚਦੇ ਆ ਜਿਵੇਂ ਸਮਾਨਤਾ ਦਾ ਅਧਿਕਾਰ ਹੈ ਭਾਰਤ ਦਾ ਮੌਲਿਕ, ਜਿਹੜਾ ਭਾਰਤ ਦੇ ਸੰਵਿਧਾਨ ਦਾ ਮੌਲਿਕ ਅਧਿਕਾਰ ਸਮਾਨਤਾ ਦਾ ਅਧਿਕਾਰ ਹੈ ਕਿ ਸਾਰੇ ਲੋਕ ਬਰਾਬਰ ਹੈ। ਇਸ ਦੇਸ਼ ਦੀਆਂ ਵੱਡੀਆਂ ਅਦਾਲਤਾਂ, ਇਸ ਦੇਸ਼ ਦੇ ਲੋਕ, ਵਿਰੋਧੀ ਲੋਕ, ਤੇ ਜਿਨ੍ਹਾਂ ਨੂੰ ਸਮਾਨ ਅਧਿਕਾਰ ਮਿਲਿਆ ਉਹ ਸਾਰੇ ਲੋਕਾਂ ਨੇ ਕਦੇ ਇਸ ਨੁਕਤੇ ਤੇ ਜ਼ਿਆਦਾ ਧਿਆਨ ਨਹੀਂ ਦਿੱਤਾ ਕਿ ਸਮਾਨਤਾ ਦਾ ਅਧਿਕਾਰ ਦਾ ਮਤਲਬ ਕੀ ਹੈ। ਹੁਣ ਮੈਨੂੰ ਤੁਸੀਂ ਦੱਸੋ ਕਿ ਬ੍ਰਾਹਮਣ ਨੂੰ ਸਮਾਨਤਾ ਦੀ ਜ਼ਰੂਰਤ ਹੈ? ਕਿ ਠਾਕਰਾਂ ਨੂੰ, ਰਾਜਪੂਤਾਂ ਨੂੰ ਸਮਾਨਤਾ ਦੀ ਜ਼ਰੂਰਤ ਹੈ? ਕਿ ਵੈਸ਼ ਬਾਣੀਏ ਨੂੰ, ਜਿਹੜਾ ਦੌਲਤੀ ਦੌਲਤੀ ਰਾਮ ਹੈ ਜਿਹਦੇ ਕੋਲ ਭਾਰਤ ਦੀ ਜਿਹੜੀ 80% ਜ਼ਿਆਦਾ ਆਪਣੀ ਦੌਲਤ ਹੈ, ਕਿ ਉਹਨੂੰ ਸਮਾਨਤਾ ਦੀ ਜ਼ਰੂਰਤ ਹੈ? ਇਹ ਬਹੁਤ ਠੰਡੇ ਦਿਮਾਗ ਨਾਲ ਜਦ ਸੋਚਾਂਗੇ ਅਸੀਂ ਤਾਂ ਲੱਗੇਗਾ ਕਿ ਜਿਹਦੇ ਕੋਲ ਸਾਰਾ ਕੁਛ ਹੈ ਉਹਨੂੰ ਸਮਾਨਤਾ ਦੀ ਕੀ ਜ਼ਰੂਰਤ ਹੈ? ਸਮਾਨਤਾ ਕਿਹਦੇ ਕੋਲ ਨਹੀਂ? ਜਿਹਦੇ ਕੋਲ ਹੈ ਨਹੀਂ, ਜਿਹਦੇ ਕੋਲ ਰੋਟੀ ਨਹੀਂ ਹੈ, ਪਾਉਣ ਨੂੰ ਕੱਪੜਾ ਨਹੀਂ ਹੈ, ਸਿਰ ਢੱਕਣ ਨੂੰ ਛੱਤ ਨਹੀਂ ਹੈ, ਘੁੰਮਣ ਨੂੰ ਗਲੀਆਂ ਨਹੀਂ ਹੈ, ਪੜ੍ਹਨ ਨੂੰ ਵਿੱਦਿਆ ਨਹੀਂ ਹੈ, ਬੋਲਣ ਨੂੰ ਜ਼ੁਬਾਨ ਨਹੀਂ ਹੈ, ਦੇਖਣ ਨੂੰ ਅੱਖਾਂ ਨਹੀਂ ਹੈ, ਸੁਣਨ ਨੂੰ ਕੰਨ ਨਹੀਂ ਹੈ, ਛੋਣ ਨੂੰ ਹੱਥ ਨਹੀਂ ਹੈ, ਜਿਹਦੇ ਕੋਲ ਕੁੱਲੀ ਵੀ ਨਹੀਂ ਹੈ। ਸਮਾਨਤਾ ਤਾਂ ਉਹਨੂੰ ਚਾਹੀਦੀ ਹੈ। ਜਿਹੜੀ ਔਰਤ ਨੂੰ, ਤੁਲਸੀ ਬ੍ਰਾਹਮਣ ਇਹ ਕਹਿੰਦਾ ਹੈ ਕਿ ਔਰਤ ਨੂੰ ਵਿੱਦਿਆ ਦੇਣਾ, ਸੱਪ ਨੂੰ ਦੁੱਧ ਪਿਆਉਣਾ, ਜਿਹਨੂੰ ਗੀਤਾ 'ਚ ਕ੍ਰਿਸ਼ਨ ਕਹਿੰਦਾ ਹੈ ਕਿ ਔਰਤ ਪਾਪਾਂ ਦੀ ਜੋਨੀ ਹੈ, ਕੀ ਸਮਾਨਤਾ ਉਹਨੂੰ ਚਾਹੀਦੀ ਹੈ ਜਾਂ ਬ੍ਰਾਹਮਣ ਨੂੰ ਚਾਹੀਦੀ ਹੈ? ਕੀ ਜਿਹੜੇ ਸ਼ੂਦਰ ਕੋਲ ਕੋਈ ਅਧਿਕਾਰ ਨਹੀਂ ਜ਼ਿੰਦਗੀ ਦਾ, ਸਮਾਨਤਾ ਉਹਨੂੰ ਚਾਹੀਦੀ ਹੈ ਜਾਂ ਠਾਕਰ ਕਛੱਤਰੀ ਵੈਸ਼ ਬਣੀਆਂ ਜਾਂ ਬ੍ਰਾਹਮਣ ਨੂੰ ਚਾਹੀਦੀ ਹੈ? ਜਿਹੜਾ ਹਜ਼ਾਰਾਂ ਸਾਲ ਤੋਂ ਮੰਦਰ ਤੇ ਕਬਜ਼ਾ ਹੈ ਉਹ ਬ੍ਰਾਹਮਣ ਦਾ ਹੈ, ਔਰ ਉਸ ਮੰਦਰ ਦੇ ਵਿੱਚ ਸ਼ੂਦਰ ਜਾ ਨਹੀਂ ਸਕਦਾ, ਉਸ ਮੰਦਰ 'ਚ ਔਰਤ ਜਾ ਨਹੀਂ ਸਕਦੀ। ਅਗਰ ਔਰਤ ਨੇ ਜਾਣਾ ਹੈ ਤਾਂ ਉਹ ਇੱਕ ਗੋਲੀ ਦੇ ਤੌਰ 'ਤੇ, ਦੇਵਤੇ ਨਾਲ ਵਿਆਹੀ ਗਈ ਔਰਤ ਦੇ ਤੌਰ 'ਤੇ, ਦੇਵਦਾਸੀ ਦੇ ਤੌਰ 'ਤੇ ਜਾ ਸਕਦੀ ਹੈ, ਵੈਸੇ ਨਹੀਂ ਜਾ ਸਕਦੀ। ਅਜੇ ਕੱਲ੍ਹ ਦੀ ਗੱਲ ਹੈ ਜਦੋਂ ਸ਼ਨੀ ਮੰਦਰ ਦੇ ਵਿੱਚ ਭਾਰਤ ਦੀਆਂ ਔਰਤਾਂ ਗਈਆਂ ਔਰ ਇੱਕ ਬ੍ਰਾਹਮਣ ਔਰਤ ਨੇ ਮੂਹਰੇ ਲੱਗ ਕੇ ਸੰਘਰਸ਼ ਕੀਤਾ ਕਿ ਸਾਨੂੰ ਜਾਣ ਦੇਣਾ ਚਾਹੀਦਾ। ਤਾਂ ਜਿਨ੍ਹਾਂ ਲੋਕਾਂ ਨੂੰ ਸਮਾਨਤਾ ਹੈ ਹੀ ਨਹੀਂ, ਜਿਨ੍ਹਾਂ ਲੋਕਾਂ ਨੂੰ ਜ਼ਿੰਦਗੀ ਦਾ ਕੋਈ ਅਧਿਕਾਰ ਹੈ ਹੀ ਨਹੀਂ, ਜਿਨ੍ਹਾਂ ਲੋਕਾਂ ਨੂੰ ਦੇਖਣਾ, ਸੁਣਨਾ, ਪੜ੍ਹਨਾ, ਛੂਹਣਾ ਬੰਦ ਕੀਤਾ ਗਿਆ, ਜਿਨ੍ਹਾਂ ਦਾ ਖਾਣਾ ਪੀਣਾ ਖਤਮ ਕਰ ਦਿੱਤਾ ਗਿਆ, ਜਿਨ੍ਹਾਂ ਦਾ ਘਰ ਘਾਟ ਬਣ ਹੀ ਨਹੀਂ ਦਿੱਤਾ ਗਿਆ, ਜਿਨ੍ਹਾਂ ਨੂੰ ਗਲੀਆਂ 'ਚ ਨਹੀਂ ਗੁਜ਼ਰਨ ਦਿੱਤਾ ਗਿਆ, ਕੀ ਸਮਾਨਤਾ ਉਹਨਾਂ ਨੂੰ ਚਾਹੀਦੀ ਹੈ? ਜਾਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਕੋਲ ਸਾਰੇ ਅਧਿਕਾਰ ਸੀ? ਜਦੋਂ ਮੈਂ ਬਾਬੂ ਬੰਗੂ ਰਾਮ ਬੰਗੂ ਵਾਲੀਆਂ ਦਾ ਮੈਮੋਰੈਂਡਮ ਪੜ੍ਹਦਾ, ਜਿਹੜਾ ਮੈਂ ਭਾਰਤੀ ਲੋਕ ਨੀਚਕੇ ਬਣੇ 'ਚ ਦਰਜ ਕੀਤਾ ਹੋਇਆ, ਤਾਂ ਉਹਦੇ 'ਚ ਕੀ ਲਿਖਿਆ ਹੋਇਆ ਕਿ ਇਹ ਲੋਕ ਸਾਨੂੰ ਖੂਹਾਂ 'ਤੇ ਪਾਣੀ ਨਹੀਂ ਪੀਣ ਦਿੰਦੇ, ਇਹ ਲੋਕ ਸਾਨੂੰ ਸੱਥਾਂ 'ਚ ਨਹੀਂ ਜਾਣ ਦਿੰਦੇ, ਇਹ ਲੋਕ ਸਾਨੂੰ ਬਰਾਬਰ ਨਹੀਂ ਬੈਠਣ ਦਿੰਦੇ, ਇਹ ਲੋਕ ਸਾਨੂੰ ਚੰਗਾ ਕੱਪੜਾ ਨਹੀਂ ਪਾਉਣ ਦਿੰਦੇ, ਇਹ ਲੋਕ ਸਾਨੂੰ ਪੜ੍ਹਨ ਨਹੀਂ ਦਿੰਦੇ। ਤਾਂ ਮੇਰਾ ਸਵਾਲ ਹੈ ਕਿ ਬਾਬੂ ਮੋਗੋ ਰਾਮ ਮੋਗੋ ਵਾਲੀਆ ਕਿਹਦੀ ਗੱਲ ਕਰ ਰਿਹਾ? ਬ੍ਰਾਹਮਣ ਤਾਂ ਪੰਜਾਬ 'ਚ ਹੈ ਨਹੀਂ, ਬਾਣੀਆਂ ਦੀ ਪੰਜਾਬ 'ਚ ਚੱਲਦੀ ਕੋਈ ਨਹੀਂ, ਠਾਕਰ ਅਤੇ ਕਛੱਤਰੀ ਬਣਾ ਇੱਥੇ ਹੈ ਨਹੀਂ, ਕੌਣ ਹੈ ਇੱਥੇ? ਸਿੱਖ ਲੋਕ
ਹੁਣ ਵੀਰ ਇੰਦਰਜੀਤ ਸਿੰਘ ਕਹਿ ਰਹੇ ਆ ਕਿ ਉਹ ਲੋਕ ਜਿਹੜੇ ਬ੍ਰਾਹਮਣ ਦਾ ਰੂਪ ਧਾਰ ਕੇ ਸਿੱਖਾਂ ਦਾ ਭੇਸ ਬਣਾ ਕੇ ਬ੍ਰਾਹਮਣ ਦੇ ਰੂਪ ਚ, ਜਾਣੀ ਉਹ ਅਸਲ ਮਾਨਸਿਕ ਤੌਰ ਤੇ ਉਹ ਬ੍ਰਾਹਮਣ ਦੇ ਰੂਪ ਚ ਹੈ, ਭੇਖ ਦੇ ਤੌਰ ਤੇ ਉਹ ਸਿੱਖਾਂ ਦੇ ਰੂਪ ਚ ਹੈ, ਉਹ ਕਲੀਅਰ ਕਰਦੇ ਆ। ਜਦੋਂ ਬਾਬੂ ਮੰਗੂ ਰਾਮ ਮੋਗੋਵਾਲ ਲਿਖ ਰਿਹਾ ਹੈ ਤਾਂ ਕੀ ਉਹਨਾਂ ਸਿੱਖਾਂ ਬਾਰੇ ਲਿਖ ਰਿਹਾ ਹੈ ਜਿਹਨਾਂ ਨੂੰ ਕੋਈ ਇਤਰਾਜ਼ ਨਹੀਂ, ਜਿਹੜੇ ਲੋਕਾਂ ਨੂੰ ਆਪਣੇ ਬਰਾਬਰ ਹੋਣ ਤੋਂ ਇਤਰਾਜ਼ ਨਹੀਂ ਕਰਦੇ, ਪਾਣੀ ਪੀਣ ਦੇਣ ਦਾ ਅਧਿਕਾਰ ਵੀ ਦੇ ਦਿੰਦੇ ਆ, ਜਿਹਨਾਂ ਨੂੰ ਗਲੀਆਂ ਚ ਗੁਜ਼ਰਦੇ ਆ ਤਾਂ ਗਾਲੀ ਗਲੋਚ ਨਹੀਂ ਕਰਦੇ, ਜਾਣੀ ਉਹਨਾਂ ਦਾ ਜੀਵਨ ਉਹਨਾਂ ਦੇ ਵਾਸਤੇ ਦੁਖੀ ਹੋਣ ਵਾਲਾ ਜੀਵਨ ਨਹੀਂ ਹੈ। ਜਾਂ ਫਿਰ ਉਹਨਾਂ ਦੀ ਗੱਲ ਹੈ ਜਿਹਨਾਂ ਲੋਕਾਂ ਨੇ ਸਿੱਖਾਂ ਦਾ ਭੇਖ ਬਣਾਇਆ ਔਰ ਬ੍ਰਾਹਮਣ ਦੀ ਕਰਤੂਤ ਕੀਤੀ। ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਲੋਕ ਵਿਰੋਧੀ ਹੈ ਡਾਕਟਰ ਅੰਬੇਡਕਰ ਦੇ ਅਤੇ ਸੰਵਿਧਾਨ ਦੇ, ਅਸਲ ਵਿੱਚ ਉਹ ਸਮਾਨਤਾ ਦੇ ਵਿਰੋਧੀ ਹੈ। ਬੇਸ਼ੱਕ ਉਹ ਗੁਰੂ ਗ੍ਰੰਥ ਸਾਹਿਬ ਦੀ ਰੋਜ਼ ਪੂਜਾ ਕਰਦੇ ਹੈ, ਬੇਸ਼ੱਕ ਉਹ ਸਿੱਖੀ ਦਾ ਪ੍ਰਚਾਰ ਕਰਦੇ ਹੈ ਆਪਣੇ ਆਪਣੇ ਹਿਸਾਬ ਨਾਲ, ਬੇਸ਼ੱਕ ਉਹਨਾਂ ਨੇ ਦਸਮ ਗ੍ਰੰਥ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਰੱਖਿਆ ਹੋਇਆ, ਬੇਸ਼ੱਕ ਉਹ ਅੰਮ੍ਰਿਤਧਾਰੀ ਹੈ, ਮਾਨਸਿਕ ਤੌਰ ਤੇ ਉਹ ਸਮਾਨਤਾ ਦੇ ਖਿਲਾਫ ਹੈ। ਅਸਲ ਕਹਾਣੀ ਇਹ ਹੈ ਸਮਝਣ ਵਾਲੀ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਲਿਖਿਆ ਹੈ ਕਿ ਸਭੋ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦਿਸੇ ਬਾਹਰਾ ਜੀਓ, ਇਹਦਾ ਮਤਲਬ ਕੀ ਹੈ? ਇਹ ਸਮਾਨਤਾ ਦਾ ਅਧਿਕਾਰ ਹੈ, ਇੱਕ ਪਿਤਾ ਇੱਕ ਸਕੇ ਅੰਬਰਕ ਸਮਾਨਤਾ ਦਾ ਅਧਿਕਾਰ ਹੈ, ਤੇ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਅੱਖਰ ਏਕ ਓਂਕਾਰ ਹੈ ਜਿਹੜਾ ਉਹ ਸਮਾਨਤਾ ਦਾ ਅਧਿਕਾਰ ਹੈ। ਗੁਰੂ ਗ੍ਰੰਥ ਸਾਹਿਬ ਚ ਵਾਰ ਵਾਰ ਆਇਆ ਕਿ ਮਿੱਟੀ ਇੱਕੋ ਹੀ ਹੈ, ਭਾਂਡਿਆਂ ਦੀਆਂ ਸ਼ਕਲਾਂ ਅਲੱਗ ਅਲੱਗ ਹੈ, ਜਦੋਂ ਮਿੱਟੀ ਇੱਕ ਹੈ ਸਮਾਨਤਾ ਦਾ ਅਧਿਕਾਰ ਹੈ। ਜਿਹੜੀ ਚੀਜ਼ ਮਨੁੱਖ ਨੂੰ, ਮਨੁੱਖ ਦੀ ਤਕਦੀਰ ਨੂੰ, ਮਨੁੱਖ ਦੇ ਵਰਤਾਰੇ ਨੂੰ ਇਹ ਬਰਾਬਰ ਖੜੀ ਕਰਦੀ ਹੈ, ਲਿਆ ਕੇ ਬਰਾਬਰ ਖੜਾ ਕਰ ਦਿੰਦੀ ਹੈ ਲਿਆ ਕੇ, ਇਹਨੂੰ ਬਾਬਾ ਸਾਹਿਬ ਨੇ ਸਮਾਨਤਾ ਦੇ ਅਧਿਕਾਰ ਦੇ ਵਿੱਚ ਲਿਖਿਆ। ਤੇ ਨਿਸ਼ਚਿਤ ਰੂਪ ਹੀ ਤੁਸੀਂ ਇਹ ਗੱਲ ਜਾਣ ਲਓ ਕਿ ਜਦੋਂ ਬਾਬਾ ਸਾਹਿਬ ਇਹ ਸਮਾਨਤਾ ਦਾ ਅਧਿਕਾਰ ਲਿਖ ਰਹੇ ਸੀ ਕਾਨੂੰਨ ਦੇ ਸਾਹਮਣੇ, ਤਾਂ ਉਹਨਾਂ ਨੇ ਕੀ ਕੀਤਾ ਕਿ ਬ੍ਰਾਹਮਣ ਨੂੰ ਭਾਰਤ ਦੇ ਚੂੜੇ ਤੇ ਚਮਾਰ ਦੇ ਬਰਾਬਰ ਲਿਆ ਕੇ ਮਹਾਰ ਦੇ ਬਰਾਬਰ ਖੜਾ ਕਰਤਾ। ਜਾਂ ਇਹ ਕਹੋ ਕਿ ਜਿਹੜੇ ਸਭ ਤੋਂ ਨੀਚ ਲੋਕ ਸੀ ਬਾਬਾ ਸਾਹਿਬ ਨੇ ਚੱਕ ਕੇ ਉਹਨਾਂ ਨੂੰ ਬ੍ਰਾਹਮਣ ਦੇ ਬਰਾਬਰ ਖੜਾ ਕਰਤਾ। ਦੋ ਗੱਲਾਂ ਧਿਆਨ ਚ ਰੱਖੋ, ਜਾਂ ਤਾਂ ਬ੍ਰਾਹਮਣ ਠਾਕਰ ਤੇ ਵੈਸ਼ ਨੂੰ ਕਾਨੂੰਨ ਦੇ ਸਾਹਮਣੇ ਥੱਲੇ ਚੂੜੇ ਚਮਾਰਾਂ ਦੇ ਮਹਾਰਾਂ ਦੇ ਬਰਾਬਰ ਖੜਾ ਕਰਤਾ, ਔਰਤ ਦੇ ਬਰਾਬਰ ਖੜਾ ਕਰਤਾ ਲਿਆ ਕੇ, ਜਾਂ ਫਿਰ ਬਾਬਾ ਸਾਹਿਬ ਨੇ ਔਰਤਾਂ ਨੂੰ ਤੇ ਨੀਚ ਲੋਕ ਕਹੇ ਜਾਂਦਿਆਂ ਨੂੰ ਬ੍ਰਾਹਮਣ ਠਾਕਰ ਤੇ ਵੈਸ਼ ਦੇ ਬਰਾਬਰ ਖੜਾ ਕਰਤਾ। ਮੇਰਾ ਸਵਾਲ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੋਇਆ ਇਹ? ਏਕਮਕਾਰ ਦਾ ਕੀ ਅਰਥ ਹੁੰਦਾ? ਸਭੋ ਸਾਂਝੀ ਵਾਲ ਸਦਾਇਨ ਦਾ ਕੀ ਅਰਥ ਹੁੰਦਾ? ਇੱਕ ਪਿਤਾ ਇੱਕ ਸਕੇ ਵਾਹਮ ਵਰਗ ਦਾ ਕੀ ਅਰਥ ਹੁੰਦਾ? ਜੇ ਇੰਨੀ ਗੱਲ ਹੀ ਨਹੀਂ ਸਮਝ ਲੱਗਦੀ ਸਾਨੂੰ, ਤਾਂ ਸਾਡੇ ਵਿੱਚ ਦੋ ਤਰ੍ਹਾਂ ਦੇ ਨੁਕਸ ਹੈ, ਜਾਂ ਤਾਂ ਅਸੀਂ ਬੇਈਮਾਨੀ ਕਰ ਰਹੇ ਹਾਂ ਜਾਂ ਅਸੀਂ ਸਾਡੀ ਸਮਝ ਤੋਂ ਬਾਹਰ ਹੈ। ਦੋ ਗੱਲਾਂ ਹੀ ਹੋ ਸਕਦੀਆਂ, ਕਿ ਸਾਡੀ ਅਕਲ ਤੋਂ ਬਾਹਰ ਹੈ ਜਾਂ ਤਾਂ ਬਾਤ, ਜਾਂ ਫਿਰ ਅਸੀਂ ਬੇਈਮਾਨ ਲੋਕ ਹੈ, ਅਸੀਂ ਸਮਾਨਤਾ ਦੇ ਅਧਿਕਾਰ ਨੂੰ ਮਾਨਤਾ ਨਹੀਂ ਦਿੰਦੇ, ਇਸ ਕਰਕੇ ਸੰਵਿਧਾਨ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਵਿਰੋਧ ਕਰਦੇ ਹਾਂ। ਚੌਥਾ ਕਲਿੱਪ, ਮੈਂ ਵੀਰੋ ਮੌਲਿਕ ਅਧਿਕਾਰ ਜਿਹੜਾ ਅਗਲਾ ਅਧਿਕਾਰ ਹੈ ਮੌਲਿਕ, ਵਿਦਿਆ ਦਾ ਅਧਿਕਾਰ ਹੈ। ਹੁਣ ਤੁਸੀਂ ਮੈਨੂੰ ਦੱਸੋ ਕਿ ਬ੍ਰਾਹਮਣ ਨੇ ਤੁਹਾਨੂੰ ਬਰਾਬਰ ਦੀ ਵਿਦਿਆ ਦਾ ਅਧਿਕਾਰ ਦਿੱਤਾ? ਕਿ ਠਾਕਰ ਕਛੱਤਰੀ ਨੇ ਤੁਹਾਨੂੰ, ਰਾਜਪੂਤ ਨੇ ਵਿਦਿਆ ਦਾ ਅਧਿਕਾਰ ਦਿੱਤਾ? ਕਿ ਵੈਸ਼ ਬਣੀਏ ਨੇ ਤੁਹਾਨੂੰ ਵਿਦਿਆ ਦਾ ਅਧਿਕਾਰ ਦਿੱਤਾ? 1947 ਤੋਂ ਬਾਅਦ ਮੇਰਾ ਜਨਮ ਹੁੰਦਾ ਹੈ ਔਰ ਮੈਂ ਜਦੋਂ ਸਕੂਲ ਗਿਆ, ਪ੍ਰਾਇਮਰੀ ਸਕੂਲ ਗਿਆ ਚਿੜੀ ਸਾਹਿਬ ਦੇ ਡੇਰੇ, ਤਾਂ ਮੇਰੇ ਨਾਲ ਪੜ੍ਹਨ ਵਾਲੇ ਪਹਿਲੇ ਬੱਚੇ ਆ ਜਿਹੜੇ, ਉਹਨਾਂ ਨੂੰ ਮੈਂ ਆਪਣੀ ਅੱਖਾਂ ਨਾਲ ਵੇਖਿਆ, ਜਿਹੜੇ ਪਿੰਡ ਦੇ ਬੱਚੇ ਆ ਉਹ ਸਾਰੇ ਦੇ ਸਾਰੇ ਕੌਣ ਸੀ? ਜੱਟ, ਤਰਖਾਣ, ਨਾਈ, ਛਿੰਬੇ, ਚੌਰ, ਕੁਮਾਰ, ਜਲਾਹੇ, ਮਜ਼੍ਹਬੀ, ਚਮਾਰ,
ਇਹੀ ਜਾਤੀਆਂ ਬੈਠੀਆਂ ਸੀ ਮੇਰੇ ਕੋਲੇ। ਔਰ ਅਸੀਂ ਉਹ ਪਹਿਲੇ ਬੱਚੇ ਸੀ ਜਿਹੜੇ ਆਪਣੇ ਪਿੰਡ ਦੇ ਸਭ ਤੋਂ ਪਹਿਲੇ ਬੱਚੇ ਜਿਹੜੇ ਆਪਣੇ ਭਰਾਵਾਂ ਤੋਂ ਬਾਅਦ ਦੋ ਚਾਰ ਭਰਾ ਸਾਡੇ ਪੜ੍ਹੇ ਸੀਗੇ, ਉਹਨਾਂ 'ਚ ਦੋ ਭਰਾ ਮੇਰੇ ਸੀ ਵੱਡੇ ਔਰ ਇੱਕ ਸਾਡੇ ਗੁਆਂਢ ਦੇ ਵਿੱਚ ਮਾਸਟਰ ਗੁਰਮੇਲ ਸਿੰਘ ਸੀ ਉਹ ਸੀ। ਇਸੇ ਤਰ੍ਹਾਂ ਇੱਕ ਅੱਧਾ ਆਦਮੀ ਹੋਰ ਸੀ ਜਿਹੜਾ ਪੜ੍ਹਿਆ ਵਾ, ਉਹ ਸਾਡੇ ਤੋਂ ਪਹਿਲਾਂ ਪੜ੍ਹ ਗਏ ਸੀ। ਇਹਦਾ ਮਤਲਬ ਹੈ ਕਿ ਉਹਨਾਂ ਨੂੰ 1947 ਦੇ ਇਰਦ ਗਿਰਦ ਕਿਤੇ ਨਾ ਕਿਤੇ ਜਿਹੜੇ ਸਕੂਲ ਖੁੱਲ੍ਹੇ ਪਿੰਡਾਂ ਦੇ ਵਿੱਚ ਉਹਨਾਂ 'ਚ ਥੋੜ੍ਹਾ ਪੜ੍ਹਨ ਦਾ ਮੌਕਾ ਮਿਲਿਆ ਔਰ ਉਹ ਪੜ੍ਹ ਗਏ। ਪਰ ਜਿਹੜਾ ਅਸਲੀ ਬੈਚ ਸ਼ੁਰੂ ਹੁੰਦਾ ਉਹ ਮੇਰਾ ਬੈਚ ਹੈ। ਮੈਂ 47 ਤੋਂ ਬਾਅਦ ਸਭ ਤੋਂ ਵੱਡੇ ਬੈਚ ਦਾ ਵਿਦਿਆਰਥੀ ਸੀ ਔਰ ਉਸ ਵੇਲੇ ਤੱਕ ਪਿੰਡ ਦੇ ਵਿੱਚ ਪੰਜਾਬੀ ਪੜ੍ਹੇ ਦੋ ਚਾਰ ਆਦਮੀ ਸੀ। ਇੱਕ ਮੇਰਾ ਬਾਪੂ ਸੀ, ਇੱਕ ਸ਼੍ਰੀਮਾਨ ਜਿਹੜੇ ਜੱਟ ਸਿੱਖ ਸੀਗੇ ਜਿਹੜੇ ਫੌਜ 'ਚ ਭਰਤੀ ਹੋਏ, ਇਸੇ ਤਰ੍ਹਾਂ ਦੋ ਤਿੰਨ ਫੌਜੀ ਹੋਰ ਸੀਗੇ, ਇਹ ਪੰਜਾਬੀ ਪੜ੍ਹੇ ਹੋਏ ਲੋਕ ਸੀ। ਔਰ ਉਹਨਾਂ ਤੋਂ ਬਿਨਾਂ 99% ਜਿਹੜਾ ਸਾਰੇ ਦਾ ਸਾਰਾ ਪਿੰਡ ਹੈ ਉਹ ਅਨਪੜ੍ਹ ਪਿੰਡ ਸੀ। ਬਾਬਾ ਸਾਹਿਬ ਨੇ ਕੀ ਕੀਤਾ, ਵਿੱਦਿਆ ਦਾ ਅਧਿਕਾਰ ਦਿੱਤਾ। ਤਾਂ ਮੇਰਾ ਸਵਾਲ ਹੈ ਸਿੱਖਾਂ ਨੂੰ ਵੀ, ਦੂਜਿਆਂ ਨੂੰ ਵੀ, ਜਿਹੜੇ ਵਿਰੋਧੀ ਸਿੱਖ ਹੈ ਉਹਨਾਂ ਨੂੰ ਖਾਸ ਕਰਕੇ, ਜਿਹੜੇ ਹਿੰਦੂ ਵਿਰੋਧੀ ਆ ਉਹ ਵੀ ਖਾਸ ਕਰਕੇ, ਅਤੇ ਜਿਹੜੇ ਪੰਜਾਬ ਦੀਆਂ ਪਛੜੀਆਂ ਜਾਤੀਆਂ ਦੇ ਲੋਕ ਹੈ ਜਿਹੜੇ ਥੋਥਾ ਅਹੰਕਾਰ ਪਾਲਦੇ ਉਹਨਾਂ ਵਾਸਤੇ ਵੀ ਇਹ ਮੇਰਾ ਪ੍ਰਸ਼ਨ ਹੈ ਕਿ ਬਾਬਾ ਸਾਹਿਬ ਨੇ ਵਿੱਦਿਆ ਦਾ ਅਧਿਕਾਰ ਬ੍ਰਾਹਮਣ ਨੂੰ ਦੇ ਦਿੱਤਾ? ਕੀ ਬਾਬਾ ਸਾਹਿਬ ਦਾ ਵਿੱਦਿਆ ਦਾ ਅਧਿਕਾਰ ਠਾਕਰ ਅਤੇ ਕਛੱਤਰੀ ਵਾਸਤੇ ਸੀ? ਕੀ ਬਾਬਾ ਸਾਹਿਬ ਦਾ ਵਿੱਦਿਆ ਦਾ ਅਧਿਕਾਰ ਵੈਸ਼ਬਣੀਏ ਵਾਸਤੇ ਸੀ? ਜਾਂ ਫਿਰ ਜੱਟ ਤਖਾਣ ਨਾਈ ਛਿੱਬੇ ਚੌਰ ਮਜ਼ਬੀ ਚਮਾਰ ਜਲਾਹੇ ਉਹਨਾਂ ਵਾਸਤੇ ਸੀ ਜਿਹੜੇ ਮੇਰੇ ਨਾਲ ਤੱਪੜ ਤੇ ਬੈਠੇ ਸੀ? ਔਰ ਜੇ ਇਹਨਾਂ ਨੂੰ ਪੜ੍ਹਾਉਣ ਵਾਸਤੇ, ਦੇਖੋ ਅਜੀਬ ਬਾਤ ਕਿ ਸਾਨੂੰ ਪੜ੍ਹਾਉਣ ਵਾਸਤੇ ਕੌਣ ਸੀ ਉੱਥੇ? ਉੱਥੇ ਦੋ ਬ੍ਰਾਹਮਣ, ਇੱਕ ਬਣੀਆਂ, ਇੱਕ ਖੱਤਰੀ। ਸਾਨੂੰ ਪੜ੍ਹਾਉਣ ਵਾਲੇ ਚਾਰ ਆਦਮੀ, ਇੱਕ ਬ੍ਰਾਹਮਣ, ਦੋ ਬ੍ਰਾਹਮਣ, ਇੱਕ ਖੱਤਰੀ ਔਰ ਇੱਕ ਬਾਣੀਆਂ, ਅਤੇ ਚੌਥਾ ਬੰਦਾ ਪਤਾ ਨਹੀਂ ਉਹ ਚਾਰ ਪਾਸ ਸੀ ਜਾਂ ਅੱਠਵੀਂ ਪਾਸ ਸੀ, ਮੈਨੂੰ ਨਹੀਂ ਪਤਾ, ਪਰ ਉਹ ਚਾਰ ਕੁ ਪਾਸ ਦੇ ਇਰਦ ਗਿਰਦ ਸੀ ਸਾਡੇ ਮਾਸਟਰ ਜੀ ਜਿਹੜੇ ਪਹਿਲੀ ਨੂੰ ਪੜ੍ਹਾਉਂਦੇ ਸੀ, ਉਹ ਜੱਟ ਸੀ। ਜਾਣੀ ਪੰਜਾਂ ਚਾਰਾਂ ਬੰਦਿਆਂ ਦੇ ਵਿੱਚ ਇੱਕ ਜੱਟ। ਤਖਾਣ ਕੋਈ ਨਹੀਂ, ਛਿੰਬਾ ਕੋਈ ਨਹੀਂ, ਚੌਰ ਕੋਈ ਨਹੀਂ, ਨਾਈ ਕੋਈ ਨਹੀਂ, ਘੁਮਿਆਰ ਕੋਈ ਨਹੀਂ, ਚਮਾਰ ਕੋਈ ਨਹੀਂ, ਮਜ਼ਬੀ ਕੋਈ ਨਹੀਂ, ਜਲਾਹਾ ਕੋਈ ਨਹੀਂ, ਸਾਂਸੀ ਕੋਈ ਨਹੀਂ, ਬੌਰੀਆ ਕੋਈ ਨਹੀਂ, ਇਹ ਇਹ ਜਿਹੜੇ ਐਰਾ ਵਗੈਰਾ ਨੱਥੂ ਖਰਾ ਇਹਨਾਂ 'ਚੋਂ ਕੋਈ ਨਹੀਂ ਹੈ। ਹੁਣ ਜਦੋਂ ਬਾਬਾ ਸਾਹਿਬ ਨੇ ਸੰਵਿਧਾਨ ਦਾ ਅਧਿਕਾਰ ਦਿੱਤਾ, ਵਿੱਦਿਆ ਦਾ ਅਧਿਕਾਰ ਦਿੱਤਾ, ਤਾਂ ਕਿਹਨੂੰ ਸੀ ਉਹ ਅਧਿਕਾਰ? ਕੀ ਬ੍ਰਾਹਮਣ ਦੀ ਜ਼ਰੂਰਤ ਹੈ? ਕੀ ਇਹ ਠਾਕਰ ਦੀ ਜ਼ਰੂਰਤ ਸੀ? ਜੈ ਵੈਸ਼ਬਣੀਆਂ ਦੀ ਜ਼ਰੂਰਤ ਸੀ? ਅਤੇ ਜਿਹੜੇ ਸਿੱਖ, ਦੋ ਤਰ੍ਹਾਂ ਦੇ ਸਿੱਖ ਹੈ ਪੰਜਾਬ 'ਚ, ਇੱਕ ਸ਼ੂਦਰ ਸਿੱਖ ਹੈ, ਇੱਕ ਨੌਨ ਸ਼ੂਦਰ ਸਿੱਖ ਹੈ। ਬ੍ਰਾਹਮਣ ਸਿੱਖ 0% ਹੈ, ਕਿਤੇ ਕਿਤੇ ਬਿਰਲਾ ਬਿਰਲਾ ਬ੍ਰਾਹਮਣ ਸਿੱਖ 1,500 ਹੋਣਗੇ। ਖੱਤਰੀ 5% ਹੈ ਜਾਂ 6% ਹੈ, ਜਿਹੜੇ ਸ਼ਹਿਰਾਂ 'ਚ ਬੈਠੇ ਆ ਰੋੜੇ ਪਾਪੇ ਖੱਤਰੀ, ਇਹਨਾਂ ਨੂੰ 6% ਨੂੰ ਪਾਸੇ ਕੱਢ ਲਓ। ਬਾਕੀ ਕੌਣ ਹੈ? ਬਾਕੀ ਸਿੱਖ ਕੌਣ ਹੈ? ਜੱਟ, ਤਖਾਣ, ਨਾਈ ਛਿੰਬੇ ਚੌਰ, ਮਜ਼ਬੀ ਚਮਾਰ। ਅਤੇ ਜੱਟ ਨੂੰ ਵਿੱਦਿਆ ਕਦੋਂ ਮਿਲੀ? ਜੱਟ ਨੂੰ ਵਿੱਦਿਆ ਮਿਲੀ 1947 ਦੇ ਬਾਅਦ, ਜਦੋਂ ਭਾਰਤ ਦਾ ਸੰਵਿਧਾਨ ਲਾਗੂ ਹੋਇਆ 26 ਜਨਵਰੀ 1950 ਨੂੰ, ਤਾਂ ਜੱਟ ਵੀ ਸਕੂਲ ਗਿਆ। ਜੱਟ ਪੜ੍ਹਿਆ ਕਦੋਂ? 1950 ਤੋਂ ਬਾਅਦ। ਅਤੇ ਜੱਟ ਨੇ ਪਹਿਲਾਂ ਡਿਗਰੀਆਂ ਨਾ ਲਈਆਂ ਬਈ? ਕਿੰਨੇ ਜੱਟ ਪਹਿਲਾਂ ਪੰਜਾਬ ਦੇ ਡਿਗਰੀ ਧਾਰੀ ਸੀ? ਇੱਕ ਰੰਧਾਵਾ ਨੂੰ ਛੱਡ ਕੇ, ICS ਕਪੂਰ ਸਿੰਘ ਨੂੰ ਛੱਡ ਕੇ, ਜਾਂ ਉਹ ਜੇ ਖਾਸ ਲੋਕਾਂ ਨੂੰ ਛੱਡ ਕੇ 100-50 ਨੂੰ, ਤੁਸੀਂ ਮੈਨੂੰ ਦੱਸੋ
ਕਿ ਪਿੰਡ ਦੇ ਕਿੰਨੇ ਜੱਟ ਹੈ ਜਿਹੜੇ ਉਹ ਡਿਗਰੀ ਧਾਰੀ ਸੀ, ਜਿਹੜੇ ਲੋਕ ਕਹਿੰਦੇ ਡਾਕਟਰ ਅੰਬੇਡਕਰ ਨੇ ਸਾਡੇ ਵਾਸਤੇ ਕੁਛ ਨਹੀਂ ਕੀਤਾ, ਇਹ ਜਿਹੜੇ ਸਿੱਖ ਬਣੇ ਹੋਏ ਆ, ਜਿਹੜੇ ਅੰਮ੍ਰਿਤਧਾਰੀ ਬਣੇ ਹੋਏ ਆ, ਜਿਹੜੇ ਸੰਵਿਧਾਨ ਦਾ ਵੀ ਵਿਰੋਧ ਕਰਦੇ ਆ ਸਿੱਧਾ, ਉਹ ਡਾਕਟਰ ਅੰਬੇਡਕਰ ਦਾ ਵੀ ਵਿਰੋਧ ਕਰਦੇ ਆ, ਉਹਨਾਂ ਤੇ ਮੇਰਾ ਸਵਾਲ ਹੈ ਕਿ ਤੁਸੀਂ ਦੱਸੋ ਕਿ ਤੁਹਾਨੂੰ ਡਿਗਰੀਆਂ ਕਿਸ ਨੇ ਦਿੱਤੀਆਂ, ਕਿਸ ਨੇ ਤੁਹਾਨੂੰ BA ਪਾਸ ਕਰਾਈ, ਕਿਸ ਨੇ ਦਸਵੀਂ ਦਾ ਸਰਟੀਫਿਕੇਟ ਦਿੱਤਾ ਤੁਹਾਨੂੰ, ਕਿਸ ਨੇ ਸੋਲਾਂ ਕਰਾਈਆਂ ਤੁਹਾਨੂੰ? ਜਦੋਂ ਮੈਂ 6ਵੀਂ 7ਵੀਂ ਚ ਗਿਆ ਤਦ ਹਾਲਾਤ ਇਹ ਬਣ ਗਏ ਕਿ ਮੇਰੇ ਮਾਸਟਰਾਂ ਦੇ ਵਿੱਚੋਂ ਲਗਭਗ 60% ਜੱਟ ਸੀ ਜਦੋਂ ਮੈਂ 7ਵੀਂ 8ਵੀਂ ਚ ਗਿਆ, ਤਦ ਜੱਟ ਮਾਸਟਰ ਆਏ। ਔਰ ਉਹਨਾਂ ਚ ਇੱਕ ਤਰਖਾਣ ਆਇਆ, ਚਮਾਰ ਤੇ ਮਜ਼੍ਹਬੀ ਕੋਈ ਨਹੀਂ ਆਇਆ, ਇੱਕ ਔਰਤ ਆਈ ਉਹ ਵੀ ਜੱਟਾਂ ਦੀ ਕੁੜੀ, ਮਿਡਲ ਸਕੂਲ ਚ ਜਿੰਨੀਆਂ ਕੁੜੀਆਂ ਪੜ੍ਹਾਉਣ ਆਈਆਂ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ, ਮੈਨੂੰ ਬਹੁਤ ਪਿਆਰ ਕਰਦੀਆਂ ਸੀ ਉਹ, ਮੈਂ ਉਹਨਾਂ ਕੋਲ ਜਾਂਦਾ ਰਹਿੰਦਾ ਸੀ, ਉਹ 4-5 ਜੱਟਾਂ ਦੀਆਂ ਕੁੜੀਆਂ। ਮੇਰਾ ਕਹਿਣ ਦਾ ਮਤਲਬ ਕੀ ਹੈ ਕਿ 62-63 ਚ ਜਾ ਕੇ 60-62 ਦੇ ਵਿੱਚ ਜਾ ਕੇ ਜੱਟ ਮਾਸਟਰ ਆਏ। ਉਦੋਂ ਪਹਿਲਾਂ ਕੌਣ ਸੀ? ਬ੍ਰਾਹਮਣ ਬਣੀਆਂ ਤੇ ਖੱਤਰੀ ਸੀ। ਹੁਣ ਜੱਟਾਂ ਸਾਹਮਣੇ ਜਿਹੜੇ ਸਿੱਖ ਅੰਮ੍ਰਿਤਧਾਰੀ ਬਣੇ ਆ, ਜਿਹੜੇ ਗੁਰੂ ਦੀ ਲਾਡਲੀ ਫੌਜ ਹੈ, ਉਹਨਾਂ ਸਾਹਮਣੇ ਇਹ ਸਵਾਲ ਹੈ ਕਿ ਭਾਰਤ ਦੇ ਸੰਵਿਧਾਨ ਨੇ ਉਹਨਾਂ ਨੂੰ ਕੀ ਦਿੱਤਾ? ਕੀ ਉਹਨਾਂ ਦਾ ਸੋਚਣਾ ਨਹੀਂ ਬਣਦਾ? ਕੀ ਡਾਕਟਰ ਅੰਬੇਡਕਰ ਨੇ ਉਹਨਾਂ ਨੂੰ ਕੀ ਦਿੱਤਾ? ਇਹ ਸੋਚਣਾ ਨਹੀਂ ਬਣਦਾ? ਵੈਸੇ ਤਾਂ ਮੈਨੂੰ ਨਹੀਂ ਕਹਿਣਾ ਚਾਹੀਦਾ, ਇਹਦੇ ਬਾਵਜੂਦ ਵੀ ਮੈਂ ਕਹੂੰਗਾ ਕਿ ਅਕਾਲ ਪੁਰਖ ਡਿਗਰੀਆਂ ਦੇ ਗਿਆ ਤੁਹਾਨੂੰ ਆ ਕੇ, ਕੀ ਰਾਮ ਤੇ ਕ੍ਰਿਸ਼ਨ ਜਾਂ ਸ਼ਿਵਜੀ ਡਿਗਰੀਆਂ ਦੇ ਕੇ ਤੁਹਾਨੂੰ ਆ ਕੇ, ਕਿ ਹਨੂੰਮਾਨ ਆਇਆ ਉੱਡ ਕੇ ਤੁਹਾਨੂੰ ਉਹ ਡਿਗਰੀਆਂ ਦੇ ਗਿਆ, ਕੀ ਦੁਰਗਾ ਮਾਤਾ ਨੇ ਡਿਗਰੀਆਂ ਤਾਂ ਬਖਸ਼ਤੀਆਂ ਤੁਹਾਨੂੰ, ਕੀ ਤੁਹਾਡੇ ਵਾਹਿਗੁਰੂ ਨੇ ਤੁਹਾਨੂੰ ਘਰੇ ਬੈਠਿਆਂ ਨੂੰ ਡਿਗਰੀਆਂ ਫੜਾਤੀਆਂ? ਵਿਆਹ ਲਓ ਕਾਕਾ, ਡਿਗਰੀਆਂ, ਜਾਓ ਨੌਕਰੀ ਤੇ ਬੈਠੋ। 26 ਜਨਵਰੀ 1950 ਤੋਂ ਪਹਿਲਾਂ ਤੁਸੀਂ ਪੰਜਾਬ ਦੇ ਸਿੱਖ, ਜਿਹੜੇ ਜੱਟ ਸਿੱਖ ਜ਼ਿਆਦਾ ਹੈ, ਅੰਮ੍ਰਿਤਧਾਰੀ ਹੋ ਤੁਸੀਂ, ਜਿਹੜੇ ਡਾਕਟਰ ਅੰਬੇਡਕਰ ਨਾਲ ਇੱਟ ਕੁੱਤੇ ਦਾ ਵੈਰ ਰੱਖਦੇ ਆ, ਭਾਰਤੀ ਸੰਵਿਧਾਨ ਨੂੰ ਤੁਸੀਂ ਟੱਚ ਸਮਝਦੇ ਆ। ਮੈਨੂੰ ਇਹ ਕਹਿਣਾ ਬਣਦਾ ਹੈ ਕਿ 1947 ਤੱਕ ਨਾ 1950 ਤੱਕ ਆਪਾਂ ਕਿੰਨੇ ਆਦਮੀ ਪੜ੍ਹੇ ਸੀ, ਕਿੰਨਿਆਂ ਕੋਲ ਡਿਗਰੀਆਂ ਸੀ, ਕਿੰਨੇ ਨੌਕਰੀ ਤੇ ਲੱਗੇ ਸੀ? ਮੈਂ ਤੁਹਾਨੂੰ ਸਾਹਮਣੇ ਰਿਕਾਰਡ ਦੇ ਰਿਹਾ ਕਿ 1962 ਤੋਂ ਬਾਅਦ ਜੱਟਾਂ ਦੇ ਘਰੋਂ ਪੜ੍ਹ ਕੇ ਬੱਚੇ ਜਿਹੜੇ ਆ ਉਹ ਮਾਸਟਰ ਬਣੇ, ਮਾਸਟਰੀਆਂ ਬਣੇ, ਔਰ ਮੈਨੂੰ ਪੜ੍ਹਾਇਆ ਉਹਨਾਂ ਨੇ ਆ ਕੇ। ਤਾਂ ਉਸ ਵੇਲੇ ਬ੍ਰਾਹਮਣ ਬਣੀਆਂ ਤੇ ਛੱਤਰੀ ਦੀ ਗਿਣਤੀ ਘੱਟਦੀ ਗਈ, ਜੱਟਾਂ ਦੀ ਗਿਣਤੀ ਵੱਧਦੀ ਗਈ। ਸੰਵਿਧਾਨ ਦਾ ਕੀ ਅਰਥ ਹੈ? ਇਹ ਵਿਦਿਆ ਦਾ ਅਧਿਕਾਰ ਕਿਹਨੂੰ ਮਿਲਿਆ? ਪੰਜਵਾਂ ਕਲਿੱਪ, ਮੈਂ ਵੀਰੋ ਤੁਹਾਨੂੰ ਪੁੱਛਦਾ ਹੈ ਕਿ ਸੰਵਿਧਾਨ ਨੇ ਅਧਿਕਾਰ ਕਿਸ ਨੂੰ ਦਿੱਤਾ? ਸੰਵਿਧਾਨ ਨੇ ਵਿਦਿਆ ਪੜ੍ਹਨ ਵਾਸਤੇ ਸਕੂਲ ਕਿਸਨੇ ਖੁਲਵਾਏ? ਔਰ ਪੰਜਾਬ ਦੇ ਸਿੱਖ ਸਕੂਲ ਕਦੋਂ ਗਏ? ਜਾਂ ਤਾਂ ਰਿਕਾਰਡ ਪੇਸ਼ ਕਰੋ ਜਾਂ ਫਿਰ ਗੱਲ ਸਮਝੋ। ਮੈਂ ਕਾਲਜਾਂ 'ਚ ਵੀ ਪੜ੍ਹਿਆ, ਮੇਰੇ ਕਾਲਜ ਦੇ ਵਿੱਚ ਜਦੋਂ ਮੈਂ ਪਹਿਲੇ ਕਾਲਜ 'ਚ ਦਾਖਲ ਹੋਇਆ ਤਾਂ ਸਭ ਤੋਂ ਜ਼ਿਆਦਾ ਉੱਥੇ ਭਾਪੇ ਅਤੇ ਖੱਤਰੀ ਅਤੇ ਬਣੀਏ, ਭਾਪੇ ਖੱਤਰੀ ਅਤੇ ਬਣੀਏ ਪ੍ਰੋਫੈਸਰ ਸੀ ਮੇਰੇ। ਦੂਜੇ ਸਾਲ ਦੇ ਵਿੱਚ 2-3 ਜੱਟਾਂ ਦੇ ਮੁੰਡੇ ਪ੍ਰੋਫੈਸਰ ਆਏ, ਤੀਜੇ ਸਾਲ 'ਚ ਆ ਕੇ 1-2 ਜੱਟਾਂ ਦੇ ਮੁੰਡੇ ਹੋਰ ਆਏ, ਜੱਟਾਂ ਦੀ ਗਿਣਤੀ ਵਧਣੀ ਸ਼ੁਰੂ ਹੋ ਗਈ ਕਾਲਜ 'ਚ ਅਤੇ ਭਾਪਿਆਂ ਖੱਤਰੀਆਂ ਦੀ ਗਿਣਤੀ ਘਟਣੀ ਸ਼ੁਰੂ ਹੋ ਗਈ। ਇਹ ਕਿਵੇਂ ਵਾਪਰ ਗਿਆ ਬਾਈ? ਇਹ ਮੈਂ 65-66 ਦੀਆਂ ਗੱਲਾਂ ਕਰ ਰਿਹਾ, 67-66, 67-68 ਦੀਆਂ ਗੱਲਾਂ ਕਰ ਰਿਹਾ ਮੈਂ। ਇਹ ਪਰਿਵਰਤਨ ਕਿਉਂ ਹੋ ਰਿਹਾ ਸੀ?
ਰੱਬ ਤਾਂ ਉਹ ਪਹਿਲਾਂ ਵੀ ਸੀਗਾ, ਰੱਬ ਤਾਂ ਉਦੋਂ ਵੀ ਸੀਗਾ, ਤੁਹਾਡਾ ਪਰਮਾਤਮਾ ਤਾਂ ਤੁਹਾਡੇ ਮੁਤਾਬਕ ਪਹਿਲਾਂ ਵੀ ਸੀਗਾ, ਪਰਮਾਤਮਾ ਉਦੋਂ ਵੀ ਸੀਗਾ। ਤਾਂ ਤੁਸੀਂ 65 ਚ ਆਉਣਾ ਸ਼ੁਰੂ ਕਿਉਂ ਕੀਤਾ, 63 ਚ ਆਉਣਾ ਸ਼ੁਰੂ ਕਿਉਂ ਕੀਤਾ? ਕਿਉਂਕਿ ਭਾਰਤ ਦੇ ਸੰਵਿਧਾਨ ਨੇ ਜਦੋਂ ਵੀ ਵਿਵਸਥਾ ਪੈਦਾ ਕੀਤੀ, ਤੁਹਾਡੇ ਅਧਿਕਾਰ ਮਿੱਥੇ, ਤੁਹਾਨੂੰ ਸਕੂਲ ਕਾਲਜ ਜਾਣ ਦਾ ਮੌਕਾ ਮਿਲਿਆ ਔਰ ਤੁਸੀਂ ਨੌਕਰੀ ਤੇ ਲੱਗਣੇ ਸ਼ੁਰੂ ਹੋਏ। 65 ਤੋਂ ਬਾਅਦ ਇਹ ਤਖਾਣ ਛੀਂਬੇ ਚ ਔਰ ਮਜ਼ਬੀ ਚਮਾਰ ਜਲਾਏ ਇਹ ਪੜ੍ਹਨੇ ਸ਼ੁਰੂ ਹੋਏ, ਇੱਕ ਮਿਆਰ ਸੁਨਿਆਰ ਪੜ੍ਹਨੇ ਸ਼ੁਰੂ ਹੋਏ। ਇਹਨਾਂ ਨੇ 10ਵੀਂ ਪਾਸ ਕਰਨੀ ਸ਼ੁਰੂ ਕੀਤੀ, ਜਿਉਂ ਹੀ ਇਹਨਾਂ ਨੇ 10ਵੀਂ ਪਾਸ ਕਰਨੀ ਸ਼ੁਰੂ ਕੀਤੀ ਤਾਂ ਫਿਰ ਬ੍ਰਾਹਮਣ ਬਣੀਏ ਤੇ ਖੱਤਰੀਆਂ ਦੇ ਮੁਕਾਬਲੇ ਜੱਟ ਵਧੇ ਤੇ ਜੱਟਾਂ ਦੇ ਨਾਲ ਹੀ ਤਖਾਣ ਛੀਂਬੇ ਤੇ ਚੌਰ ਆਉਣੇ ਸ਼ੁਰੂ ਹੋ ਗਏ। ਇਹ 65-67 ਦੀਆਂ ਗੱਲਾਂ, 68 ਦੀਆਂ 70 ਦੀਆਂ ਗੱਲਾਂ। ਇਹ ਕਿਵੇਂ ਹੋ ਗਿਆ? ਕੀ ਇਹ ਪਰਮਾਤਮਾ ਕਰ ਰਿਹਾ ਸੀ ਜਾਂ ਇਹ ਰਾਮਕ੍ਰਿਸ਼ਨ ਕਰ ਰਹੇ ਸੀ ਜਾਂ ਇਹ ਦੁਰਗਾ ਕਰਕੇ ਹੋ ਰਿਹਾ ਸੀ ਜਾਂ ਹਨੂੰਮਾਨ ਕਰਕੇ ਹੋ ਰਿਹਾ ਸੀ? ਇਹ ਜੋ ਵਾਪਰ ਰਿਹਾ ਸੀ ਇਹ ਭਾਰਤ ਦੇ ਸੰਵਿਧਾਨ ਕਰਕੇ ਵਾਪਰ ਰਿਹਾ ਸੀ ਔਰ ਭਾਰਤ ਦੇ ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਵਿਦਿਆ ਦਾ ਅਧਿਕਾਰ ਦਿੱਤਾ। ਵਿਦਿਆ ਦਾ ਅਧਿਕਾਰ ਤੁਹਾਨੂੰ ਦਿੱਤਾ ਜਾਂ ਬ੍ਰਾਹਮਣ ਬਣੀਆਂ ਤੇ ਠਾਕਰਾਂ ਨੂੰ ਦਿੱਤਾ? ਉਹ ਤਾਂ ਪਹਿਲਾਂ ਹੀ ਸੀ। 1947 ਤੋਂ ਪਹਿਲਾਂ ਜਿਹੜਾ ਰਿਕਾਰਡ ਦੱਸਦਾ ਹੈ ਉਹਦੇ ਮੁਤਾਬਕ 25% ਤੱਕ ਜਿਹੜੇ ਬ੍ਰਾਹਮਣ ਬਣੀਏ ਆ ਇਹ ਕੁਰਸੀਆਂ ਤੇ ਬੈਠੇ ਸੀ, ਇਹਨਾਂ ਦੇ ਬਰਾਬਰੀ ਮੁਸਲਮਾਨ ਬੈਠੇ ਸੀ। ਮੁਸਲਮਾਨਾਂ ਦੀ ਨੌਕਰੀਆਂ ਦੇ ਵਿੱਚ ਗਿਣਤੀ 30% ਸੀ 1947 ਤੱਕ ਤੇ ਬ੍ਰਾਹਮਣ ਬਾਣੀਆਂ ਵੀ 20-25% ਸੀ। ਤੇ ਆਪਾਂ ਕਿੱਥੇ ਸੀ? ਆਪਾਂ ਸ਼ੂਦਰੋਂ ਕਿੱਥੇ ਸੀ? ਆਪਾਂ ਤਾਂ ਅਜੇ ਤੱਪੜਾਂ ਤੇ ਨਹੀਂ ਬੈਠੇ ਸੀ, ਅਜੇ ਤਾਂ ਸਕੂਲ ਦਾ ਮੂੰਹ ਨਹੀਂ ਸੀ ਵੇਖਿਆ, ਅਜੇ ਅਸੀਂ ਤਾਂ ਝੋਲਾ ਚੱਕਿਆ ਨਹੀਂ ਸੀ, ਅਜੇ ਝੋਲਾ ਚੱਕਿਆ ਨਹੀਂ, ਫੱਟੀ ਕਿਵੇਂ ਲੈ ਲਈ? ਅਸੀਂ ਫੱਟੀ ਲਿਖਣੀ ਸ਼ੁਰੂ ਕੀਤੀ 26 ਜਨਵਰੀ 1950 ਨੂੰ। ਅਸੀਂ ਕਿਤਾਬ ਪੜ੍ਹਨੀ ਸ਼ੁਰੂ ਕੀਤੀ 26 ਜਨਵਰੀ 1950 ਤੋਂ ਬਾਅਦ ਔਰ ਅਸੀਂ ਨੌਕਰੀ ਤੇ ਲੱਗੇ 1962 ਤੋਂ ਬਾਅਦ, 1960-62 ਤੋਂ ਬਾਅਦ ਨੌਕਰੀ ਲੱਗੇ। ਤੇ ਜੇ ਤੁਸੀਂ ਡਾਕਟਰ ਅੰਬੇਡਕਰ ਨੂੰ ਨਹੀਂ ਬਖਸ਼ਦੇ, ਭਾਰਤ ਦੇ ਸੰਵਿਧਾਨ ਨੂੰ ਨਹੀਂ ਬਖਸ਼ਦੇ ਤਾਂ ਤੁਹਾਨੂੰ ਕਿਸ ਗਿਣਤੀ 'ਚ ਰੱਖਿਆ ਜਾਏ? ਇੱਕੋ ਹੀ ਗਿਣਤੀ ਆ ਤੁਹਾਡੀ ਕਿ ਜਾਂ ਤਾਂ ਵੀਰੋ ਤੁਹਾਨੂੰ ਸਮਝ ਨਹੀਂ, ਜਾਂ ਫਿਰ ਤੁਹਾਡੀ ਮਾਨਸਿਕਤਾ ਦੇ ਵਿੱਚ ਬ੍ਰਾਹਮਣ ਜਿਹੜਾ ਉਹ ਇੰਨਾ ਜ਼ੋਰਦਾਰ ਤਰੀਕੇ ਨਾਲ ਖੜਾ ਹੋ ਗਿਆ ਕਿ ਤੁਸੀਂ ਉਹਦੇ ਇਸ਼ਾਰੇ ਤੇ ਬੋਲਦੇ ਆ, ਤੁਹਾਨੂੰ ਜੋ ਇਸ਼ਾਰਾ ਕਰਦਾ ਤੁਹਾਡੀ ਕਮਾਂਡ ਉਹਦੇ ਹੱਥ 'ਚ ਹੈ। ਜਿਵੇਂ ਵੀਰ ਇੰਦਰਜੀਤ ਸਿੰਘ ਕਹਿੰਦਾ ਕਿ ਤੁਹਾਡਾ ਸਾਰਾ ਜਿਹੜਾ ਹਦਵਾਣੇ ਜਿਹੜਾ ਸਿਰ ਹੈ ਉਹ ਤਾਂ ਬ੍ਰਾਹਮਣ ਦੇ ਕਬਜ਼ੇ 'ਚ ਹੈ ਔਰ ਜੋ ਕਹਿੰਦਾ ਬੋਲਦੇ ਆ ਤੁਸੀਂ। ਛੇਵਾਂ ਕਲਿੱਪ ਤਾਂ ਮੈਂ ਵੀਰੋ ਅਗਲੇ ਅਧਿਕਾਰ ਦੀ ਗੱਲ ਕਰਨ ਲੱਗਿਆ, ਘੁੰਮਣ ਤੇ ਫਿਰਨ ਦਾ ਅਧਿਕਾਰ। ਤੁਸੀਂ ਮੈਨੂੰ ਦੱਸੋ, ਮੈਂ ਜੱਟ ਸ਼ੂਦਰਾਂ ਨੂੰ ਹੀ ਸੰਬੋਧਨ ਕਰਦਾ ਹੈ ਕਿ 1947 ਤੋਂ ਪਹਿਲਾਂ ਪੰਜਾਬ ਦਾ ਕੋਈ ਠਾਕਰ, ਰਾਜਸਥਾਨ ਦਾ ਕੋਈ ਰਾਜਪੂਤ ਠਾਕਰ, ਹਰਿਆਣੇ ਦਾ ਕੋਈ ਰਾਜਪੂਤ ਠਾਕਰ, ਯੂਪੀ ਦਾ ਕੋਈ ਰਾਜਪੂਤ ਠਾਕਰ ਤੁਹਾਨੂੰ ਆਪਣੇ ਮੰਜੇ ਦੇ ਨੇੜ ਨਹੀਂ ਸੀ ਹੋਣ ਦਿੰਦਾ। ਬਹਿਣ ਦੀ ਗੱਲ ਛੱਡੋ ਤੁਸੀਂ, ਇਹ ਜਿਹੜੇ ਪੰਜਾਬ ਦੇ ਬਰਾੜ ਹੈ ਨਾ, ਇਹਨਾਂ ਨੂੰ ਆਪਣੀ ਹਿਸਟਰੀ ਪੜ੍ਹਨੀ ਚਾਹੀਦੀ ਹੈ। ਇਹ ਜੈਸਲਮੇਰ ਤੋਂ ਆਏ ਆ ਤੇ ਜੈਸਲਮੇਰ ਦੇ ਵਿੱਚ ਇਹਨਾਂ ਦੇ ਅਜੇ ਰਿਸ਼ਤੇਦਾਰ ਬੈਠੇ ਆ। ਜੈਸਲਮੇਰ ਏਰੀਏ ਦੇ ਵਿੱਚ ਇਹਨਾਂ ਦੇ ਰਿਸ਼ਤੇਦਾਰ ਬਰਾੜਾਂ ਦੇ ਬੈਠੇ ਆ। ਉੱਥੇ ਇਹਨਾਂ ਬਰਾੜਾਂ ਨੂੰ ਬਹੁਤਿਆਂ ਨੂੰ ਨਹੀਂ ਪਤਾ ਕਿ ਬ੍ਰਾਹਮਣ ਤੇ ਠਾਕਰੇ ਇਹਨਾਂ ਦੀ ਦੁਰਗਤੀ ਕੀ ਕਰਦੇ ਸੀ ਉੱਥੇ ਰਾਜਪੂਤ। ਮੰਜੇ ਤੇ ਬਹਿਣ ਦੀ ਗੱਲ ਛੱਡੋ, ਇਹ ਬਰਾਬਰ ਨਹੀਂ ਸੀ ਭਰ ਸਕਦੇ। ਮੈਂ ਔਰਤ ਦੇ ਸਨਮਾਨ 'ਚ
अपमान च कुछ कहना नहीं चाहता, पर जिहड़ियां घटनावां भार दियां, भार दा इतिहास जिहड़ा मेरे दिमाग च है, जिहड़ा मैं पढ़ चुक्या मेरे रिकॉर्ड च है, उहनूं समझण तों बाद मैं इह कह सकदा कि असीं बिना मतलब तों हंकार पालण वाले लोक हैं, जदों कि साडे नाल साडे बजुर्गां नाल हद दर्जे की कुत्तेखानी की गई। जट शूद्र जदों ब्राह्मण बाणीए ते ठाकर दा सीरी हुंदा सी ना, रजवाड़ियां दा नवाबां दा ठाकरां दा जदों सीरी हुंदा सी, इह खेत चों गन्ना नहीं सी पट के लिया सकदा, छली तोड़ के नहीं सी लिया सकदा, छोलियां दीआं चार डालां पट नहीं लिया सकदा सी घरे, इह साग तोड़ के बिना पुछे तों नहीं सी लिया सकदा, जमीन हल वाग दी कानून बनिया, जट नूं जमीन मिली उहदे वर्गियां नूं जमीनां मिल गईआं, उह मालक बन गए। ये गल्लां समझणियां पैणगीआं तुहानूं। बाबा साहब डॉक्टर अंबेडकर ने जदों भारत दे संविधान च लिखिआ घुम्मण फिरन दा अधिकार, तां मेरे वीरो चाहे तुसीं कोई भी है, जिहड़े शूद्र है तुसीं, जट दिखाण नाई चिंबे चौर मज विच मार, ਤੁਸੀਂ ਕਦੇ ਦਿਮਾਗ ਤੇ ਜ਼ੋਰ ਦਿੱਤਾ ਹੈ, ਪੜ੍ਹੇ ਆ ਤੁਸੀਂ, ਡਿਗਰੀਆਂ ਲਈਆਂ, ਅੱਜ ਕੱਲ ਤੁਸੀਂ ਯੂਨੀਵਰਸਿਟੀਆਂ ਦੇ ਵਿੱਚ ਪ੍ਰੋਫੈਸਰ ਵੀ ਹੈ, ਤੁਸੀਂ ਰੀਡਰ ਵੀ ਹੈ, ਹੈਡ ਆਫ ਦੀ ਡਿਪਾਰਟਮੈਂਟ ਵੀ ਹੈ, ਔਰ ਤੁਸੀਂ ਵਾਈਸ ਚਾਂਸਲਰ ਵੀ ਹੈ, ਕਦੇ ਤੁਸੀਂ ਇਸ ਗੱਲ ਤੇ ਦਿਮਾਗ ਤੇ ਜ਼ੋਰ ਦਿੱਤਾ ਹੈ ਕਿ ਘੁੰਮਣ ਫਿਰਨ ਦਾ ਅਧਿਕਾਰ ਕੀ ਹੈ, ਕਿ ਬ੍ਰਾਹਮਣ ਨੂੰ ਘੁੰਮਣ ਫਿਰਨ ਦਾ ਅਧਿਕਾਰ ਦਿੱਤਾ ਬਾਬਾ ਸਾਹਿਬ ਨੇ, ਕਿ ਠਾਕਰ ਦੇ ਖੱਤਰੀ ਨੂੰ ਬਾਬਾ ਸਾਹਿਬ ਨੇ ਘੁੰਮਣ ਫਿਰਨ ਦਾ ਅਧਿਕਾਰ ਦਿੱਤਾ, ਕੀ ਵੈਸ਼ ਬਾਣੀਆਂ ਨੂੰ ਬ੍ਰਾਹਮਣ ਨੇ ਬਾਬਾ ਸਾਹਿਬ ਨੇ ਘੁੰਮਣ ਫਿਰਨ ਦਾ ਅਧਿਕਾਰ ਦਿੱਤਾ, ਤੇ ਜਾਂ ਉਹਨਾਂ ਨੂੰ ਅਧਿਕਾਰ ਦਿੱਤਾ ਜਿਹੜੇ ਗਲੀਆਂ ਚ ਨਹੀਂ ਸੀ ਨਿਕਲ ਸਕਦੇ, ਜਿਹੜੇ ਸਕੂਲ ਨਹੀਂ ਸੀ ਜਾ ਸਕਦੇ, ਵਿਦੇਸ਼ੀ ਜਾਣ ਦੀ ਗੱਲ ਛੱਡੋ, ਤੁਸੀਂ ਤਾਂ ਆਪਣੇ ਖੇਤ ਚ ਨਹੀਂ ਸੀ ਸਿੱਧੇ ਜਾ ਸਕਦੇ, ਖੇਤ ਤਾਂ ਤੁਹਾਡਾ ਹੈ ਹੀ ਨਹੀਂ ਸੀ, ਖੇਤ ਤਾਂ ਨਵਾਬਾਂ ਦੇ ਸੀ, ਖੇਤ ਜ਼ਿਮੀਦਾਰਾਂ ਦੇ ਸੀ, ਖੇਤ ਠਾਕਰਾਂ ਦੇ ਰਾਜਪੂਤਾਂ ਦੇ ਸੀ, ਖੇਤ ਬ੍ਰਾਹਮਣਾਂ ਦੇ ਸੀ, ਖੇਤ ਸ਼ਾਹੂਕਾਰਾਂ ਦੇ ਸੀ, ਤੁਸੀਂ ਉੱਥੇ ਵੀ ਆਪਣੀ ਮਰਜ਼ੀ ਨਾਲ ਨਹੀਂ ਕੰਮ ਕਰ ਸਕਦੇ ਸੀ। ਮੈਂ ਜੱਟਾਂ ਦੇ ਬੋਲ, ਕਿਉਂਕਿ ਸਾਡੇ ਘਰ ਦੇ ਨਾਲ ਹੀ ਖਾਲੀ ਥਾਂ ਸੀ ਪਿੜ, ਅਸੀਂ ਉੱਥੇ ਖੇਡਦੇ ਅਤੇ ਵੇਖਦੇ ਕਿ ਕੋਈ ਜੱਟ ਉਦੋਂ ਤੱਕ ਦਾਣੇ ਨਹੀਂ ਸੀ ਚੱਕ ਸਕਦਾ ਜਦੋਂ ਤੱਕ ਪਿੰਡ ਦਾ ਜਾਂ ਮੰਡੀ ਦਾ ਬਾਣੀਆਂ ਆ ਕੇ ਆਪਦੇ ਹੱਥ ਨਾਲ ਜਿਣਸ ਨਹੀਂ ਸੀ ਤੋਲਦਾ। ਛੇਵਾਂ ਕਲਿੱਪ, ਮੇਰੇ ਸਾਹਮਣੇ ਸਾਰੇ ਜੱਟਾਂ ਦੇ ਬੋਲ ਤੁਲ ਜਾਂਦੇ ਅਤੇ ਦੋ ਚਾਰ ਪਿੰਡਾਂ ਚ ਕਾ ਕੇ ਜੱਟ ਘਰੇ ਲੈ ਜਾਂਦਾ, ਬਾਕੀ ਸਾਰੀਆਂ ਸ਼ਾਹੂਕਾਰ ਲੈ ਜਾਂਦਾ, ਬਾਣੀਆਂ ਲੈ ਜਾਂਦਾ। ਇਹ ਮੇਰੀ ਅੱਖਾਂ ਦੇ ਸਾਹਮਣੇ ਮੈਂ ਵਰਿਆਂ ਵਧੀ ਦੇਖਦਾ ਰਿਹਾ। ਕਹਿਣ ਦਾ ਮਤਲਬ ਕੀ ਹੈ ਕਿ ਜਿਹਨਾਂ ਲੋਕਾਂ ਨੂੰ ਕੋਈ ਅਧਿਕਾਰ ਨਹੀਂ ਬਾਬਾ ਸਾਹਿਬ ਉਹਨਾਂ ਨੂੰ ਅਧਿਕਾਰ ਦੇ ਰਹੇ ਆ, ਅਤੇ ਜਿਹੜੇ ਪੜ੍ਹੇ ਲਿਖੇ ਮੈਨੂੰ ਸੁਣ ਰਹੇ ਆ, ਜਿਹੜੇ ਵਾਈਸ ਚਾਂਸਲਰ ਬਣੇ ਹੋਏ ਆ, ਹੈਡ ਆਫ ਦੀ ਡਿਪਾਰਟਮੈਂਟ ਹੈ, ਜਿਹੜੇ ਰੀਡਰ ਹੈ, ਜਿਹੜੇ ਡਿਪਟੀ ਕਮਿਸ਼ਨਰ ਹੈ, ਜਿਹੜੇ IAS ਹੈ ਜਾਂ IPS ਬਣ ਗਏ ਆ, ਜਿਹੜੇ ਥਾਣੇਦਾਰ ਬਣ ਗਏ ਆ, ਤਹਿਸੀਲਦਾਰ ਬਣ ਗਏ ਆ, ਐਕਸੀਅਰ ਬਣ ਗਏ ਆ, SC ਬਣ ਗਏ ਆ, ਔਰ ਸ਼ੂਦਰ ਆ ਸਾਰੇ ਦੇ ਸਾਰੇ, ਔਰ ਉਹਨਾਂ ਜੱਟ ਬਹੁਤ ਜ਼ਿਆਦਾ ਹੈ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹੈ, ਤਖਾਣਾ ਛਿੰਬਿਆ ਝੋਰਾਂ ਨੂੰ ਕਹਿਣਾ ਚਾਹੁੰਦਾ ਹੈ, ਜਿਹੜੇ IAS IPS ਚਮਾਰ ਬਣੇ ਆ, ਮਜ਼ਬੀ ਬਣੇ ਆ, ਜਲਾਹੇ ਬਣੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਜਿਹੜਾ ਘੁੰਮਣ ਫਿਰਨ ਦਾ ਅਧਿਕਾਰ ਇਹ ਕੀ ਬਾਬਾ ਸਾਹਿਬ ਨੇ ਬ੍ਰਾਹਮਣਾਂ ਨੂੰ ਦਿੱਤਾ, ਕਿ ਇਹ ਠਾਕਰਾਂ ਦਾ ਅਧਿਕਾਰ ਹੈ, ਕਿ ਇਹ ਵੈਸ਼ ਆਪਣੇ ਵੈਸ਼ ਬਣੀਏ ਦਾ ਅਧਿਕਾਰ ਹੈ, ਜਿਹਨੂੰ ਤੁਹਾਡੀ ਹਿੰਮਤ ਨਹੀਂ ਸੀ ਅੰਦਰ ਵੜਨ ਤੋਂ ਰੋਕਣ ਦੀ। ਰਾਜਸਥਾਨ ਦੇ ਵਿੱਚ ਪਿੰਡ ਦਾ ਸਾਨ ਰਾਜਪੂਤ ਠਾਕਰ ਹੁੰਦਾ ਸੀ, ਸੁਣ ਲਓ ਮੇਰੀ ਬਾਤ, ਰਾਜਸਥਾਨ ਦੇ ਹਜ਼ਾਰਾਂ ਪਿੰਡਾਂ ਚ ਠਾਕਰ ਰਾਜਪੂਤ ਪਿੰਡ ਦਾ ਸਾਨ ਹੁੰਦਾ ਸੀ, ਤੇ ਉਹਦੀ ਜੁੱਤੀ ਜਿਹੜੇ ਦਰਵਾਜ਼ੇ ਤੇ ਪਈ ਹੁੰਦੀ ਸੀ ਉਹਦੇ ਘਰ ਦੇ ਅੰਦਰ ਵੜਦੇ, ਇਕੱਲੀਆਂ ਔਰਤਾਂ ਹੁੰਦੀਆਂ ਸੀ ਅੰਦਰ, ਜਾਂ ਉਹ ਸਾਨ ਹੁੰਦਾ ਸੀ, ਜਾਂ ਪੁੱਛੋ ਜਾ ਕੇ ਤੁਸੀਂ ਉਹਨਾਂ ਨੂੰ। ਔਰ ਇਹ ਜਿਹੜੀ ਗੱਲ ਮੈਂ ਕਹਿ ਰਿਹਾ ਇਹ ਅਜੇ 1970 ਤੱਕ ਚੱਲਦੀ ਰਹੀ ਹੈ, 1970 ਦੇ ਕਰੀਬ ਜਾ ਕੇ ਬੰਦ ਹੋਣੀ ਸ਼ੁਰੂ ਹੋਈ ਹੈ ਇਹ। ਔਰ ਅਸੀਂ ਕਹਿੰਦੇ ਸਾਡੇ ਕੋਲ ਅਧਿਕਾਰ ਬਹੁਤ ਸੀ,
ਇਹ ਘੁੰਮਣ ਫਿਰਨ ਦਾ ਅਧਿਕਾਰ ਕਿਹਨੂੰ ਹੈ? ਜਿਹਨੂੰ ਰੋਕਿਆ ਨਹੀਂ ਜਾ ਸਕਦਾ ਉਹਦਾ ਅਧਿਕਾਰ ਹੈ, ਕਿ ਜਿਹਦੇ ਛਿੱਤਰ ਪੈਂਦੇ ਉਹਦਾ ਅਧਿਕਾਰ ਹੈ, ਜਿਹਦੇ ਮੂੰਹ ਤੇ ਕੁੱਜਾ ਬੰਨਿਆ ਉਹਦਾ ਅਧਿਕਾਰ ਹੈ, ਲੱਕ ਨਾਲ ਝਾੜੂ ਵੱਜਿਆ ਉਹਦਾ ਅਧਿਕਾਰ ਹੈ, ਜਿਹਨੂੰ ਖਾਣ ਨੂੰ ਝੂਠ ਮਿਲਦੀ ਉਹਦਾ ਅਧਿਕਾਰ ਹੈ, ਜਿਹੜਾ ਗਲੀਆਂ ਚ ਨਿਕਲਦਾ ਤਾਂ ਆਵਾਜ਼ ਦਿੰਦਾ ਸੀ ਕਿ ਮੈਂ ਆ ਗਿਆ, ਲੋਕ ਦਰਵਾਜ਼ੇ ਬੰਦ ਕਰ ਦਿੰਦੇ ਸੀ, ਕੀ ਉਹਦਾ ਅਧਿਕਾਰ ਹੈ? ਜਾਂ ਫਿਰ ਜਿਹੜੇ ਆਵਾਜ਼ਾਂ ਦਿੰਦੇ ਉਹਨਾਂ ਦਾ ਅਧਿਕਾਰ ਹੈ? ਇਹ ਤਾਂ ਸ਼ੂਦਰਾਂ ਨੂੰ ਸੋਚਣਾ ਪਏਗਾ ਨਾ, ਤੇ ਜੇ ਪੜ੍ਹੇ ਲਿਖਿਆ ਨੇ ਸੋਚਿਆ ਹੁੰਦਾ ਤਾਂ ਅੱਜ ਸਾਡੀ ਦੁਰਗਤ ਇੰਨਾ ਹੁੰਦੀ। ਜਿਹੜੇ ਪੜ੍ਹੇ ਲਿਖਿਆ ਇਹਨਾਂ ਨੇ ਰਜ ਰਜ ਖਾਧਾ, ਰਜ ਰਜ ਪੱਧਿਆ, ਰਜ ਰਜ ਕੇ ਇਹਨਾਂ ਨੇ ਘਰ ਵੱਡੇ ਵੱਡੇ ਬਣਾ ਕੇ ਮੌਜਾਂ ਕੀਤੀਆਂ, ਇਹਨਾਂ ਨੇ ਕਦੇ ਆਪਣੀ ਜ਼ਿੰਦਗੀ ਦਾ ਇਤਿਹਾਸ ਨਹੀਂ ਪੜ੍ਹਿਆ, ਇਹ ਸਗਾਂ ਤੋਂ ਉਲਟਾ ਕਰ ਰਹੇ ਇਤਿਹਾਸ ਸਾਰਾ। ਜਿਹੜੇ ਲੋਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਬਰਦਾਸ਼ਤ ਨਹੀਂ ਕਰ ਰਹੇ, ਜਿਹੜੇ ਲੋਕ ਭਾਰਤ ਦੇ ਸੰਵਿਧਾਨ ਨੂੰ ਬਰਦਾਸ਼ਤ ਨਹੀਂ ਕਰਦੇ, ਮੇਰਾ ਖਿਆਲ ਆ, ਮੈਂ ਸ਼ਬਦ ਮਾੜਾ ਵੀ ਨਹੀਂ ਵਰਤਣਾ ਚਾਹੁੰਦਾ, ਪਰ ਕਹੇ ਬਿਨਾਂ ਰਹਿ ਵੀ ਨਹੀਂ ਸਕਦੇ। ਦੁਨੀਆਂ ਤੇ ਓਡਾ ਜਿਹੜਾ ਬੁੱਧੂ ਕੋਈ ਨਹੀਂ ਹੈ, ਸੰਸਾਰ ਤੇ ਏਡਾ ਬੁੱਧੂ ਕੋਈ ਨਹੀਂ ਹੈ। ਜਦੋਂ ਬਾਬਾ ਸਾਹਿਬ ਨੇ ਇਹ ਕਿਹਾ ਜਾਂ ਲਿਖਿਆ ਕਿ ਤੁਹਾਨੂੰ ਵੋਟ ਪਾਉਣ ਦਾ ਅਧਿਕਾਰ ਹੈ, ਵੋਟ ਹਰ ਕੋਈ ਪਾ ਸਕਦਾ, ਜਿਹੜਾ 18 ਸਾਲ ਦਾ ਹੋ ਗਿਆ ਉਹ ਵੋਟ ਪਾ ਸਕਦਾ ਹੈ, ਔਰਤ ਵੀ ਵੋਟ ਪਾ ਸਕਦੀ ਹੈ, ਮਰਦ ਵੀ ਵੋਟ ਪਾ ਸਕਦਾ ਹੈ, ਤੇ ਜਿਹੜੀਆਂ ਔਰਤਾਂ ਬਾਬਾ ਸਾਹਿਬ ਦੇ ਖਿਲਾਫ਼ ਹੈ, ਭਾਰਤੀ ਸੰਵਿਧਾਨ ਦੇ ਖਿਲਾਫ਼ ਹੈ, ਉਹਨਾਂ ਨੂੰ ਤੁਸੀਂ ਕਿਹੜਾ ਦਰਜਾ ਦਿਓਗੇ ਬਾਈ? ਬੰਦਿਆਂ ਦੀ ਛੱਡੋ ਤੁਸੀਂ, ਜਿਹੜੀਆਂ ਔਰਤਾਂ ਡਾਕਟਰ ਅੰਬੇਡਕਰ ਦੇ ਖਿਲਾਫ਼ ਹੈ, ਜਿਹੜੀਆਂ ਔਰਤਾਂ ਸੰਵਿਧਾਨ ਦੇ ਖਿਲਾਫ਼ ਹੈ, ਉਹਨਾਂ ਨੂੰ ਕਿਹੜਾ ਦਰਜਾ ਦਿਓਗੇ ਤੁਸੀਂ? 8ਵਾਂ ਕਲਿੱਪ, ਮੈਂ ਵੀਰੋ ਬਹੁਤ ਵੱਡਾ ਵਿਸ਼ਾ ਛੋਇਆ ਹੋਇਆ ਇਸ ਕਰਕੇ ਕਿ ਅਸੀਂ ਚਿੱਕੜ ਚੋਂ ਬਾਹਰ ਆ ਸਕੀਏ, ਗੰਦਗੀ ਚੋਂ ਬਾਹਰ ਆ ਸਕੀਏ, ਜਿਨ੍ਹਾਂ ਨੇ ਨਹੀਂ ਆਉਣਾ ਖੜੇ ਰਹਿਣ, ਅਸੀਂ 4 ਬੱਠਲ ਉੱਥੇ ਗੰਦ ਦੇ ਹੋਰ ਸੁੱਟ ਦਿਆਂਗੇ, ਕਿਉਂਕਿ ਗੰਦ ਚੁੱਕਣਾ ਸਾਡਾ ਕੰਮ ਹੈ, ਗੰਦ ਚੁੱਕਣਾ, ਲੋਕਾਂ ਦਾ ਹੱਗ ਚੁੱਕਣਾ, ਲੋਕਾਂ ਦਾ ਮੂਤ ਚੁੱਕਣਾ, ਲੋਕਾਂ ਦਾ ਗੋਹਾ ਮਤਰਾਲ ਕਰਨਾ, ਇਹ ਸਾਡਾ ਕੰਮ ਹੈ। ਤਾਂ ਜਿਹੜੇ ਗੰਦ ਚੋਂ ਨਹੀਂ ਨਿਕਲਣਾ ਚਾਹੁੰਦੇ, ਅਸੀਂ ਸਾਰੇ ਭਰਾ ਰਲ ਕੇ, ਸਾਰੀਆਂ ਭੈਣਾਂ ਰਲ ਕੇ ਉਹਦੇ 'ਚ ਹੋਰ ਗੰਦ ਪਾ ਆਵਾਂਗੇ, ਕੋਈ ਸਾਨੂੰ ਫਰਕ ਨਹੀਂ ਪੈਂਦਾ। ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਬਾਬਾ ਸਾਹਿਬ ਨੇ ਵੋਟ ਦਾ ਅਧਿਕਾਰ ਦਿੱਤਾ ਤਾਂ ਵੋਟ ਦਾ ਅਧਿਕਾਰ ਕਿਹਨੂੰ ਚਾਹੀਦਾ ਬਈ? ਜ਼ਰਾ ਸਵਾਲ ਖੜਾ ਕਰ ਲਿਓ ਫਿਰ, ਬ੍ਰਾਹਮਣ ਨੂੰ ਵੋਟ ਦਾ ਅਧਿਕਾਰ ਚਾਹੀਦਾ ਤੁਹਾਨੂੰ ਕਿ ਠਾਕਰ ਤੇ ਰਾਜਪੂਤ ਨੂੰ ਵੋਟ ਦਾ ਅਧਿਕਾਰ ਚਾਹੀਦਾ ਕਿ ਵੈਸ਼ ਬਾਣੀਆਂ ਨੂੰ ਵੋਟ ਦਾ ਅਧਿਕਾਰ ਚਾਹੀਦਾ ਕਿ ਜ਼ਿਮੀਂਦਾਰਾਂ ਨੂੰ ਵੋਟ ਦਾ ਅਧਿਕਾਰ ਚਾਹੀਦਾ ਕਿ ਨਵਾਬਾਂ ਨੂੰ ਵੋਟ ਦਾ ਅਧਿਕਾਰ ਚਾਹੀਦਾ ਕਿ ਰਾਜੇ ਰਜਵਾੜਿਆਂ ਨੂੰ ਵੋਟ ਦਾ ਅਧਿਕਾਰ ਚਾਹੀਦਾ ਜਾਂ ਫਿਰ ਮੇਰੇ ਵਰਗੇ ਦੁੱਕੀ ਤਿੱਕੀ ਤੇ ਲੱਕੀ ਤੁੱਕੀ ਨੂੰ ਵੋਟ ਦਾ ਅਧਿਕਾਰ ਚਾਹੀਦਾ? ਪਰ ਬਾਬਾ ਸਾਹਿਬ ਨੇ ਖਾਸ ਗੱਲ ਲਿਖੀ ਜਿਹੜੀ, ਇੱਕ ਵੋਟ ਇੱਕ ਕੀਮਤ, ਕਦੇ ਇਹਦਾ ਅਰਥ ਸਮਝਿਆ ਕਿ ਜੇ ਬ੍ਰਾਹਮਣ ਵੋਟ ਪਾਏਗਾ ਉਹਦਾ ਵੀ ਇੱਕੋ ਹੀ ਵੋਟ ਦਾ ਇੱਕ ਕੀਮਤ ਹੈ, ਠਾਕਰ ਪਾਏਗਾ ਤਾਂ ਉਹਦੀ ਵੀ ਇੱਕ ਵੋਟ ਦੀ ਇੱਕ ਕੀਮਤ ਹੈ, ਤੇ ਚਮਾਰ ਪਾਏਗਾ ਤਾਂ ਉਹਦੀ ਵੀ ਵੋਟ ਦੀ ਇੱਕ ਕੀਮਤ ਹੈ, ਇਹਦਾ ਬਰਾਬਰ ਕੀਮਤ ਹੈ, ਤੇ ਜੇ ਔਰਤ ਵੋਟ ਪਾ ਕੇ ਆਏਗੀ ਤਾਂ ਉਹਦੀ ਵੋਟ ਦੀ ਕੀਮਤ ਵੀ ਬਰਾਬਰ ਹੈ। ਇਹ ਕੌਣ ਦੱਸੇਗਾ? ਕਿਹੜੇ ਪ੍ਰੋਫੈਸਰ ਨੇ ਦੱਸਿਆ? ਮੈਂ 4-3 ਕਾਲਜਾਂ 'ਚ ਪੜ੍ਹਿਆ, 2 ਯੂਨੀਵਰਸਿਟੀ 'ਚ ਪੜ੍ਹਿਆ, ਇੱਕ ਵੀ ਪ੍ਰੋਫੈਸਰ ਨੇ ਕਦੇ ਅੱਜ ਤੱਕ ਇਹ ਨਹੀਂ ਸੀ ਦੱਸਿਆ ਕਿ ਇੱਕ ਵੋਟ ਇੱਕ ਕੀਮਤ ਦਾ ਕੀ ਅਰਥ ਹੁੰਦਾ। ਬਸ ਵੋਟ ਦਾ ਅਧਿਕਾਰ ਮਿਲ ਗਿਆ, ਪੜ੍ਹ ਲਿਆ, ਪੇਪਰ 'ਚ ਲਿਖਤਾ, 4 ਨੰਬਰ ਲੈ ਲਏ ਅਤੇ ਕੁਰਸੀ 'ਤੇ ਜਾ ਕੇ ਬੈਠ ਗਏ, ਕਹਾਣੀ ਖਤਮ। ਹੁਣ ਇੱਕ ਵੋਟ ਅਤੇ ਇੱਕ ਕੀਮਤ, ਇਹਦਾ ਮਤਲਬ ਕੀ ਹੈ? ਕਿ ਵੋਟ ਇਕੱਲੀ ਨਹੀਂ ਮਿਲੀ ਤੁਹਾਨੂੰ, ਤੁਸੀਂ ਬ੍ਰਾਹਮਣ ਦੇ ਬਰਾਬਰ ਹੋ ਗਏ, ਤੁਸੀਂ ਠਾਕਰ ਦੇ ਬਰਾਬਰ ਹੋ ਗਏ, ਰਾਜਪੂਤ ਦੇ ਬਰਾਬਰ ਹੋ ਗਏ, ਵੈਸ਼ ਬਣੀਏ ਦੇ ਬਰਾਬਰ ਹੋ ਗਏ, ਜ਼ਿਮੀਂਦਾਰ ਦੇ ਬਰਾਬਰ ਹੋ ਗਏ, ਰਜਵਾੜੇ ਦੇ ਬਰਾਬਰ ਹੋ ਗਏ, ਤੁਸੀਂ ਨਵਾਬ ਦੇ ਬਰਾਬਰ ਹੋ ਗਏ, ਤੁਸੀਂ ਸ਼ਾਹੂਕਾਰ ਦੇ ਬਰਾਬਰ ਹੋ ਗਏ। ਪਰ ਇਕੱਲਾ ਬਰਾਬਰ ਹੀ ਨਹੀਂ ਹੋਏ, ਮੈਂਬਰ ਵੀ ਬਣੇ, ਸਰਪੰਚ ਵੀ ਬਣੇ, ਐਮ ਐਲ ਏ ਵੀ ਬਣੇ, ਐਮ ਪੀ ਵੀ ਬਣੇ, ਮੁੱਖ ਮੰਤਰੀ ਵੀ ਬਣੇ,
मंत्री भी बने, राष्ट्रपति भी बने, ज्ञानी जैन सिंह, के आर नारायणन, प्रतिभा पाटिल, ये कौन सी? ये चूदर लाना सारा। मोदी चाहे आरएसएस आदमी है, कहता चूदर ना। पंजाब दे जट मुख्यमंत्री बनते हैं, मंत्री बनते हैं, ये कौन है? चूदर। जे थोनू शक है ना, इन्हों के पिंडे वेखो, इन्हों के जनेऊ नहीं पाया हुआ। चूदर का मतलब होता है इन्होंने खाकी कच्चा जरूर पाइया हो सकती है, जनेऊ नहीं है इन्होंने। ये खाकी कच्च भी एक पेंट पालन, कच्च पालन, औरतां भी पालन, मर्द भी पालन, इन्हों के जनेऊ नहीं पैंदा। क्यों? क्योंकि ब्राह्मण इन्हों जनेऊ का अधिकार नहीं दिता। क्यों? क्योंकि ब्राह्मण, ठाकर, वैश, ये तीन सवर्ण है, ये बाकी सारे चूदर है। इदा कुछ बदलता उस मनुख ने, हेठली उत्ते करती उस मनुख। जिहड़े बंदे ने मूंह ते कुजा बन्निया हुंदा सी, अज ओह दुनिया दी अमेरिका च बैठा है, आस्ट्रेलिया च बैठा है, न्यूजीलैंड च बैठा है, इंग्लैंड च बैठा है, इटली च बैठा है, स्पेन च बैठा है, फ्रांस च बैठा है, रशिया च बैठा है, कनेडा च बैठा है। और वह बंदा उत्थे जाके गल्लां करदा है कि डॉक्टर अंबेडकर क्या बात है, की चीज है, ये संविधान मुर्दाबाद, डॉक्टर अंबेडकर मुर्दाबाद। शर्म, या तो शर्म है नहीं भाई, हया है नहीं, या समझ है नहीं, या कब्जा ब्राह्मण का है, तिना गलों चो एक गल है, या तो शर्म ही आ नहीं, या फिर समझ है नहीं, अल बल्लियां कर रहे हैं, या फिर वो जोड़ा हदवाने वर्गा शहर है साडा, जिमें वीर इंद्रजीत सिंह कहता है, उसे कब्जा ब्राह्मण का है। वीरों मैं अंतली गल कह रहा, मैं एक घंटा बोल गया, मैं पता है कि तुम मैं सारा नहीं पढ़ना, मैं जानता है, मैं जानता है सच्चाई, ये बावजूद भी मैं कह रहा, क्योंकि मैं कोई तो पढ़ेगा, कोई तो सुनेगा, ये सारा संसार एको जे लोगों का नहीं है, ये संसार 256 बंद समाया होया नहीं है, संसार 7 अरब लोगों का है, ये भारत 100 करोड़ लोगों का है। कोई तो पढ़ेगा, कोई तो सुनेगा, कोई तो चर्चा करेगा। भारत के संविधान के पहले सफे के उत्ते बाबा साहब डॉक्टर अंबेडकर ने एक विशेष लाइन लिखी है, और वो पंजाबी जो अर्थ कर लग्या वेलियो, मैं तुझे तो संविधान वेख्या ही नहीं, तुम मनु स्मृति नहीं वेखी, संविधान नहीं वेख्या, गल्लां कादियां करते हो, तुसी गरड़ पुराण नहीं पढ़िया कदे अज तक, तुसी गल्लां कादियां करते हो, तुसी कदे गीता नहीं पढ़ी, कदे तुलसी दी रामायण नहीं पढ़ी, कदे वाल्मीकि रामायण नहीं पढ़ी, कदे मध भागवत पुराण नहीं पढ़िया, कदे शास्त्र नहीं पढ़िया, कदे ऋग्वेद नहीं पढ़िया, कादियां गल्लां करते हो, तुसी किहड़ा ज्ञान घोड़दे हो, किहड़ियां मतां दिंदे हो सानू? डॉक्टर अंबेडकर की मुर्दाबाद करते हो, संविधान की मुर्दाबाद करते हो, मनुस्मृति का मूंह नहीं वेख्या कदे, संविधान का मूंह नहीं वेख्या कदे, संविधान की किताब चक के अपने हाथ च नहीं फड़ी कदे। और पहली लाइन लिखी है कि वी द पीपल ऑफ इंडिया, अरे भले मानसो तुम डिग्रियां लै गए, वाइस चांसलर बन गए, हेड ऑफ द डिपार्टमेंट बन गए, रीडर बन गए, प्रोफेसर बन गए, महारथी बन गए, विद्वान बन गए, स्कॉलर बन गए। और मैं 99% नूं कह रहा, जेडे सब कुछ बन गए, IAS IPS बन गए, DC लग गए, ADC लग गए, SDM लग गए, IPS लग गए, थानेदार लग गए, तहसीलदार लग गए, बड़े बड़े रुतबों ते पहुंच गए, इलेक्शन कमीशन बन गए, उन्होंने वी द पीपल ऑफ इंडिया का अर्थ नहीं आता, 99% वी द पीपल ऑफ इंडिया का अर्थ नहीं आता। ये पहली लाइन है संविधान, ये वी की है, वी ये पंजाबी सुनो जरा,
कि असी भारत दे लोग, और तुसी तां 26 जनवरी 1950 दे पहला लोकां च शामिल नहीं सी, तुसी भारत दे लोग कित्थों बन गए, थोड़ी तां गिणती नहीं सी हुंदी लोकां च। गिणती हुंदी सी नवाबां दी, गिणती हुंदी सी अंग्रेजां दी, गिणती हुंदी सी ठाकरां दी, ब्राह्मणां दी, राजपूतां दी, बणियां दी, शाहूकारां दी, कुर्सी ते बैठे लोकां दी गिणती हुंदी सी। ते तुसीं खोते कुट्टण वाले लोग, बलद कुट्टण वाले लोग, ताणियां कुट्टण वाले लोग, चंब कुट्टण वाले लोग, लीड़े बुनण वाले लोग, लक्कड़ बालण करन वाले लोग, तेसेयारी चलाउण वाले लोग, थोड़ी गिणती किहड़ी सी? इत्थे कौन जानदा सी तुहानूं? भारत दा संविधान कहिंदा वी दी पीपल ऑफ इंडिया। 26 जनवरी नूं बाबा साहिब डॉक्टर अंबेडकर ने यह कहा, असी भारत दे लोग, ये असी कौन हुंदे आ? असी हुंदे आ जट तखाण लाई चिंबे चौर मजी चमार ऐरा वगैरा नत्थू खैरा। 100 करोड़ लोग बाबा साहब ने भारत दे संविधान की पहली लाइन च दर्ज करते, ते नाल की क्या कि असी भारत दे लोग अज तो बाद प्रभु संपन्न हो गए हाँ। बोलदा नौवे क्लिप दे साथियो, मैं अंग्रेजी च बोलन लग्या। बाबा साहब ने लिखा वी द पीपल ऑफ इंडिया आर सॉवरन पीपल ऑफ इंडिया, इंडिया दैट इज भारत। सुनो मैनू दोबारा, पहली लाइन सुनो भारत दे संविधान की। वी द पीपल ऑफ इंडिया आर सॉवरन पीपल ऑफ इंडिया, इंडिया दैट इज भारत। बड़े बड़े डिग्री धारो मैं थोनू भी कह रहा है, कुर्सी धारो मैं थोनू भी कह रहा है, ते जिन्हां नूं डॉक्टर अंबेडकर नाल होर नफरत है मैं उन्हां नूं भी कह रहा, ते जिहड़ियां औरतां जिन्हां नूं दुक्की वट्टे नहीं पुछिया ब्राह्मण ने मैं उन्हां नूं भी कह रहा, चाहे वह ब्राह्मणा दी औरत है चाहे वह चूड़िया चमारा दी औरत है, इक्को ही बात है। ये सारिया छूतराणियां है, ते मैं उन्हां नूं भी कह रहा जिन्हां ने अंबेडकर नूं अपना मार्गदाता मुक्तिदाता बना के रखा, मैं उन्हां नूं भी कह रहा कि भारत दा संविधान पहली सत्र च की लिखता है कि असी भारत दे लोग अज तो बाद प्रभु संपन्न हो गए हाँ, सॉवरन पीपल ऑफ इंडिया। मतलब की है कि असी रब दे बराबर हो गए हाँ, ये है अर्थ। अरे थानू चाक के डॉक्टर अंबेडकर ने रब दे बराबर खड़ा करता, भारत की सारी ताकत थोड़ी झोली च पाती, थोड़े हत्थां च फड़ाती, दुनिया भर की मैल सी जड़ी। मैं फिर दोबारा वरतना चाहुंदा शब्द कि दुनिया भर की मैल सी जड़ी, उन्हूं बाबा साहब डॉक्टर अंबेडकर ने 26 जनवरी नूं रब दे बराबर लिया के खड़ा करता। ते फिर की क्या, इंडिया दैट इज भारत, कि ए इंडिया हिंदुस्तान नहीं है, ये भारत है। ये जिहड़े हिंदुस्तान हिंदुस्तान चीकते आ ना, इन्हां दा दिमाग टिकाणे नहीं है। इंडिया दैट इज भारत, ये मूल वासियां दा भारत है। ते बाबा साहब ने मूल वासियां नूं चूदरां नूं वही शब्द लिख के ब्राह्मण दे बराबर, ठाकर दे राजपूत दे बराबर, ते वैश दे बराबर खड़ा करता, ते नाल ही कहता अज तो वादे रब दे बराबर है, प्रभु संपन्न है, सारी शक्ति इन्हां कोल है। और तुसी जोर ला लिया, टिल ला ली, पिट्ठां कढ कढ के डॉक्टर अंबेडकर नूं गालां कढ लिया, पिट्ठां कढ कढ के संविधान नूं बुरा कह लिया, मन लिया कि 15 अगस्त नूं तुसी आजाद नहीं सी। ये बिल्कुल 100% सच्चाई है कि 15 अगस्त नूं तुसी आजाद नहीं सी होए,
ब्राह्मण ठाकर बनिया आजाद होया 15 अगस्त नू, पर 26 जनवरी 1950 नू बाबा साहब डॉक्टर अंबेडकर ने थोनू कल्ले आजाद नहीं किया, प्रभु संपन्न बनाया, सॉवरन पीपल ऑफ इंडिया बनाया। उन्होंने वो शब्द नहीं वरत्या, दे नहीं वरत्या। अरे भले मानसो, बाबा साहब ने दे शब्द नहीं वरत्या, वुई वरत्या, वुई। बाबा साहब जो वुई कह रहे सी, असी कह रहे सी, तां महार भी उहदे च आउंदा सी, चमार भी उहदे च आउंदा सी, चूड़ा भी उहदे च आउंदा सी, तीवी मानी भी उहदे च आउंदी सी। हुण ब्राह्मण ते ठाकर दे बराबर, बणिए दे बराबर खड़ा करता, बराबर ही नहीं उहदे खड़ा कीता, प्रभु संपन्न बनाता कि अज तो बाद इस देश की सारी ताकत थोड़े हाथ च है। तो मेरे वीरो, मैं बाबा साहब के लिखे संविधान की व्याख्या जो कर रहा, तो पूरा संविधान मेरे सामने पिया है, बाबा साहब मेरे सामने खड़े है, और मैं इस देश की मैल अज बोल रहा हाँ, पूरी दुनिया के सामने बोल रहा हाँ। किदे करके? बाबा साहब करके। मैं पक्के घर की छत हेठ बैठा हाँ, कद किदे करके? बाबा साहब करके। मेरे लोग खेतां च धक्के खा रहे हैं, सड़कों ते धक्के खा रहे हैं, दिहाड़ियां पालते फिरते हैं, पैरों च जुत्ती नहीं है, रोटी खाण नूं नहीं है, सौण नूं कुल्ली नहीं है, और मैं मजे नाल कूलर दे कोल बैठा हाँ, बाबा साहब करके। जिस मनुख ने जिंदगी बदलती, परिवर्तन करते, ते सानू प्रभु संपन्न बनाता, उन्हूं जदो कोई बुरा कहिंदा है, भारत दे संविधान नूं जदो कोई बुरा बोलता है, तो बहुत तकलीफ हुंदी है वीरो, या तो असीं समझ नहीं रख सके, या फिर सानू जाति दा हंकार बहुत है, ते या फिर साडे अंदर ब्राह्मण बोलता है। तिन्नां चों इक गल है, मैं इन्हां शब्दां नाल अपनी गल बंद करता हाँ। जय भीम, जय भारत, नमो बुद्धा।